कंपनी कर रही होंगी लेकिन रिस्पॉन्स नहीं मार्केट तो आ रहा होंगे। एक मैं गैर रस्मी जी गल करता पे बाद रस्मी थोड़ा दसा जिस तरह 383 फोर व्हील ड्राइव ट्रैक्टर है ये कंपनी प्रोग्राम का बकायदा आगाज करते हैं तो अपनी मिलत की थोड़ी जी कारपोरेट एक प्रेजेंटेशन हैगी कि मिलत की हैगी है कितों शुरू हुई कितने पहुंची वो बारे सुमेर साहब आप देंगे प्लीज जी। सर इतना तो मेरे को पंजाबी पे बोल नहीं है लेकिन आप तो उर्दू चलेगी जी उर्दू समझते हैं। तो सर आपने भी तशरीफ आवरी का बहुत बहुत शुक्रिया। मिल्लत ट्रैक्टर जो है आपको वेलकम करती है और अब हम मिल्लत ट्रैक्टर से आपको बताते हैं कि सर हमारा जो बेसिकली विजन जो शुरू से था वो ये था ग्लोबली जो है ना हम अपने पाकिस्तान का ट्रैक्टर्स क्योंकि जब स्टार्ट हुई कंपनी तो एक बहुत ही जो है वो सिंपल सा एक स्टार्ट था मिल्लत ट्रैक्टर्स का लेकिन बाद में जैसे ग्रो करती गई तो इनका ये विजन बना कि ग्लोबली इसको हम पूरी दुनिया में एक्सपोर्ट लेवल पे जो है ना और लोकली भी इसको स्ट्रॉन्ग बनाए तो टू बी अ मार्केट लीडर इन एग्रीकल्चर ट्रैक्टर्स एंड मशीनरी बिल्डिंग कंपनीज थ्रू इनोवेशन एंड कॉम्पिटिटिवनेस ग्रो बाय एक्सपेंडिंग मार्केट एंड इन्वेस्टिंग इनटू ग्रुप कंपनीज इंश्योरिंग सेटिस्फेक्शन टू कस्टमर्स एंड स्टेक होल्डर्स टू फुलफिल सोशल ऑब्लिगेशन। ये भी था कि जी जितने हमारे स्टेक होल्डर्स हैं वो और जितनी हमारी जो सोशल ऑब्लिगेशंस हैं उस पर भी हम पूरा करें जो हमारी माशरी जो रिस्पॉन्सिबिलिटीज़ हैं जो हमारी उसको भी हम पूरा करें। बहरहाल 1964 में कंपनी स्टार्ट हुई राणा ट्रैक्टर्स इक्विपमेंट लिमिटेड के नाम से कराची में वैसी फजल भूषण के इश्तराक के साथ एज अ असेंबलर। उसके बाद जैसे ग्रो करती गई तो लाहौर शिफ्ट हो गई और फिर 1992 में जो है वो इसको एम्प्लॉइज़ ने बाय आउट किया जब ये 1971 में नेशनलाइजेशन हुई थी उसमें ये मिल्लत ट्रैक्टर्स लिमिटेड बन गई थी जब गवर्नमेंट ने टेक ओवर कर लिए थे सारे बिजनेसेस को और उसके बाद फिर इकोनॉमिकली आपने देखा पाकिस्तान की तरफ जो ऊपर जा रहा था वो बिल्कुल तो नीचे जाना शुरू हो गया लेकिन मिल्लत ट्रैक्टर सर्वाइव कर गई अनलाइक दूसरी गवर्नमेंट कंपनीज की तरह 1992 में इसको एम्प्लॉइज़ ने बाय आउट कर लिया जो यहाँ के एम्प्लॉइज़ थे उन्होंने ख़रीद लिया गवर्नमेंट से प्राइवेटाइजेशन के प्रोसेस के तहत और फिर वहाँ से 1993 में मिल्लत इक्विपमेंट जो कि गियर्स वगैरह बनाती है वो कंपनी आई बोलान कास्टिंग लिमिटेड आई जिसमें हमारी जो और इंजन सम्प और ये सारे जो लोहे के बड़े पार्ट्स हैं वो सारी कास्टिंग है कराची में उसको अक्वायर कर दिया 1994 में 1999 में मिल्लत इंडस्ट्री प्रोडक्ट्स लिमिटेड। रेट लाया जिहड़े दा रेट अच्छा सी उहनूं मिल गया ठीक है जी। ते एक खुशकिस्मती सी तुसीं अज पाकिस्तान च किसे भी इंडस्ट्री नूं चुक के देख लो उहदी जिहड़ी मैनेजमेंट है ना उह नॉन कंसर्न बंदे होणे ने उन्हों उस चीज़ का नहीं पता होना मियाँ मनशा इंजीनियर नहीं है मियाँ मनशा बैंकर नहीं है ठीक है होर तुसी किहड़े किसी भी ग्रुप में चुक के देख लो कि लेकिन साडा जिहड़ा चेयरमैन है वो उस टाइम जनरल मैनेजर से ठीक है जनरल मैनेजर इंजीनियरिंग का सी वो मकैनिकल इंजीनियर ने ठीक है चीज़ को समझते सी। अच्छा उस तो बाद उन्होंने उन्हों का विजन सीगा उन्होंने इनवॉल्वमेंट से वो चीज़ में जानते थे ट्रैक्टर में जानते थे ट्रैक्टर बनाना जानते थे उन्होंने इनू कहते वर्टिकल इंटीग्रेट करना कि अपनी कंपनी नू दे नाल मुतलका कंपनियां होर बनानियां इहनू कहिंदे वर्टिकल इंटीग्रेट करना कि कंपनी दे नाल इह इस तरह भी कर सकदे सी कि जनाब कोई टैक्सटाइल मिल ला लैंदे जिस तरह मियां मनशा डाइवर्सीफाइड काम कर रहे होंदे कदी कोई काम कदी कोई काम कदी कोई काम लेकिन साडा अलहमदुल्ला मिल्लत दी ग्रिप दी कमांड दी वजह ही हैगी कि असीं वर्टिकल इंटीग्रेट कीता असीं अपनी कंपनी दे नाल जिन्नियां तुसीं कंपनियां देखोगे सारियां इंजीनियरिंग और ट्रैक्टर दे नाल वाबस्ता ने ठीक है जी। मिल्लत इक्विपमेंट लिमिटेड एक गेयर्स की फैक्टरी सी इंग्लैंड दे विच प्लांट बंद पिया सी ठीक है जी बंद प्लांट नू खरीदिया खरीद के लिया के रायमंड रोड दे उत्ते लाया और बेहतरीन तरीके नाल चलाया और गोरा कहण ते मजबूर हो गया सानू वापस नहीं दे दिंदे असीं कहिंदे इह नहीं वापस आउंदा। उस तो बाद बुलान कास्टिंग लिमिटेड
ਬੁਲਾਨ ਕਾਸਟਿੰਗ ਲਿਮਿਟਡ ਜਿਹੜੀ ਹੈ ਇਹ ਗੌਰਮੈਂਟ ਦਾ ਅਦਾਰਾ ਸੀਗਾ, ਇਹ ਵੀ ਪ੍ਰਾਈਵੇਟਾਈਜ਼ ਹੋਇਆ। ਮਤਲਬ 92 ਵਿੱਚ ਮਿਲਰ ਖੁਦ ਪ੍ਰਾਈਵੇਟਾਈਜ਼ ਹੋਈ, ਸਿੰਘ ਵੀ ਖਰੀਦ ਲਿਆ, ਠੀਕ ਹੈ ਜੀ, ਜਿੱਥੇ ਢਲਾਈ ਦਾ ਸਾਰਾ ਕੰਮ ਅਤੇ ਤੁਹਾਡੇ ਟਾਪੇ ਤੁਹਾਡੇ ਹਾਂਡੇ ਸਾਰਾ ਕੁਝ ਉੱਥੇ ਬਣ ਕੇ ਆਉਂਦਾ। ਈਵਨ ਸਾਡਾ ਅਲਹਮਦੁਲਿਲਾ ਬੁਲਾਨ ਕਾਸਟਿੰਗ ਵਿੱਚ 3 ਸਿਲੰਡਰ ਇੰਜਨ ਦਾ ਬਲੋਕ ਔਰ ਹੈੱਡ ਉਹ ਵੀ ਬੁਲਾਨ ਕਾਸਟਿੰਗ 'ਚੋਂ ਬਣ ਕੇ ਆਉਂਦਾ। ਕਰਾਚੀ ਹੈਗੇ, ਇਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਅਸੀਂ ਆਟੋ ਸੈਕਟਰ ਦੇ ਵਿੱਚ ਮਿਲਰ ਸੈਕਟਰ ਵਾਹਿਦ ਕੰਪਨੀ ਹੈਗੀ ਹੈ ਜਿਹੜਾ ਇੰਜਨ ਤੱਕ ਆਪਣਾ ਖੁਦ ਬਣਾਉਂਦੀ ਹੈ, ਵਰਨਾ ਕੋਈ ਕੰਪਨੀ ਆਪਣਾ ਇੰਜਨ ਖੁਦ ਨਹੀਂ ਬਣਾਉਂਦੀ। ਹਾਲੇ ਅਸੀਂ 3 ਸਿਲੰਡਰ 'ਚ ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਕਿ 4 ਸਿਲੰਡਰ ਦੇ ਉੱਤੇ ਵੀ ਅਸੀਂ ਆਪਣਾ ਇੰਜਨ ਖੁਦ ਬਣਾਈਏ ਜੇ ਬਲਾਕ ਬਣਾਈਏ। ਅਤੇ ਉਸ ਤੋਂ ਬਾਅਦ ਇਹ ਮਿਲਰ ਇੰਡਸਟਰੀਅਲ ਪ੍ਰੋਡਕਟ ਲਿਮਿਟਡ ਹੈ, ਇਹ ਜਿਹੜੀ ਇਹਦੇ ਵਿੱਚ ਅਸੀਂ ਬੈਟਰੀਜ਼ ਬਣਾਉਂਦੇ ਹਾਂ। ਆਸਟ੍ਰੀਆ ਦਾ ਪਲਾਂਟ ਹੈਗਾ, ਮੋਟਰਸਾਈਕਲ, ਕਾਰ, ਟਰੱਕ, UPS, ਸੋਲਰ, ਡੀਪ ਸਾਈਕਲ, ਹਰ ਤਰ੍ਹਾਂ ਦੀਆਂ ਬੈਟਰੀਆਂ ਇਹਦੇ ਵਿੱਚ ਬਣਦੀਆਂ ਨੇ। ਫਿਰ ਅਸੀਂ ਇਹ 5ਵੇਂ ਨੰਬਰ ਦੇ ਉੱਤੇ ਟਾਈਪੈਕ ਬਣਾਈ। ਅਸੀਂ ਜਦੋਂ ਇੱਕ ਸ਼ੁਰੂ 'ਚ ਸਮਾਜ ਸਾਹਿਬ ਨੇ ਤੁਹਾਨੂੰ ਦਿਖਾਇਆ ਕਿ ਵਿਜ਼ਨ ਹੁੰਦਾ, ਇੱਕ ਮਿਸ਼ਨ ਹੁੰਦਾ, ਠੀਕ ਹੈ ਜੀ। ਵਿਜ਼ਨ ਇੱਕ ਬਰੋਡਰ ਚੀਜ਼ ਹੁੰਦੀ ਕਿ ਅਸੀਂ ਬਣਨਾ ਕੀ ਚਾਹੁੰਦੇ ਹਾਂ। ਮਿਸ਼ਨ ਜਿਹੜਾ ਨਾ ਉਹਨੂੰ ਵਿਜ਼ਨ ਨੂੰ ਪੂਰਾ ਕਰਨ ਵਾਸਤੇ ਰਸਤਾ ਹੁੰਦਾ ਕਿ ਅਸੀਂ ਕਿਸ ਰਸਤੇ 'ਤੇ ਚੱਲਾਂਗੇ ਤਾਂ ਸਾਡਾ ਮਿਸ਼ਨ ਪੂਰਾ ਹੋਏਗਾ, ਵਿਜ਼ਨ ਪੂਰਾ ਹੋਏਗਾ, ਠੀਕ ਹੈ ਜੀ। ਅਤੇ ਉਸੇ ਦੇ ਤਹਿਤ ਅਸੀਂ ਟਾਈਪੈਕ ਇੱਕ ਕੰਪਨੀ ਦੁਬਈ ਦੇ ਵਿੱਚ ਰਜਿਸਟਰਡ ਕੀਤੀ, TIPEG, ਟਰੈਕਟਰ ਇੰਪਲੀਮੈਂਟਸ ਪਾਰਟਸ ਇਕਵਿਪਮੈਂਟ ਐਂਡ ਗੀਅਰਸ, ਠੀਕ ਹੈ ਜੀ, ਇਹ ਇਹਦਾ ਐਬਰੀਵੀਏਸ਼ਨ ਹੈਗਾ, ਠੀਕ ਹੈ ਜੀ। ਇਸ ਕੰਪਨੀ ਦਾ ਮਕਸਦ ਸੀਗਾ ਕਿ ਦੁਬਈ ਦੇ ਵਿੱਚ ਬੈਠਦੇ ਹੋਏ ਪਾਕਿਸਤਾਨ ਦੀ ਮਸਨੂਆਤ ਨੂੰ ਬਾਹਰ ਫਰੋਖਤ ਕਰਨਾ, ਔਰ ਬਾਹਰੋਂ ਸਾਨੂੰ ਕੋਈ ਚੀਜ਼ ਚਾਹੀਦੀ ਹੈ ਤਾਂ ਅਸੀਂ ਉਹਨੂੰ ਇੰਪੋਰਟ ਕਰਕੇ ਜਿਹੜਾ ਪਾਕਿਸਤਾਨ ਨੂੰ ਉਹਨੂੰ ਦੇਣ ਸੀ, ਕਿਉਂਕਿ ਅਸੀਂ ਟਰੈਕਟਰ ਨੂੰ ਬਣਾਉਣ ਵਾਸਤੇ ਕੁਛ ਚੀਜ਼ਾਂ ਇੰਪੋਰਟ ਵੀ ਕਰਦੇ ਹਾਂ। ਇਸ ਤੋਂ ਬਾਅਦ ਅਸੀਂ ਇੱਕ ਇਨਵੈਸਟਮੈਂਟ ਕੀਤੀ ਹੁੰਡਾਈ ਕਾਰ ਦੇ ਵਿੱਚ, ਉਹਦਾ ਵੀ ਇੱਕ ਮਕਸਦ ਸੀਗਾ ਕਿ ਅਸੀਂ ਚੁੱਕੇ ਗੇਅਰਸ ਵੀ ਬਣਾਉਂਦੇ ਹਾਂ, ਅਸੀਂ ਚੁੱਕੇ ਬੈਟਰੀਆਂ ਵੀ ਬਣਾਉਂਦੇ ਹਾਂ, ਸਾਡੇ ਕੋਲ ਇੱਕ ਇੰਜੀਨੀਅਰਿੰਗ ਬੇਸ ਹੈਗੀ ਹੈ, ਉਹਦੀ ਵਜ੍ਹਾ ਤੋਂ ਅਸੀਂ ਹੁੰਡਾਈ ਦੇ ਵਿੱਚ 18% ਮਿਲਰ ਦੇ ਸ਼ੇਅਰ ਜਿਹੜੇ ਨੇ ਹੁੰਡਾਈ ਕਾਰ ਦੇ ਵਿੱਚ ਵੀ ਹੈਗੇ ਨੇ। ਇਸ ਤੋਂ ਇਲਾਵਾ ਇੱਕ ਇਹਦੇ 'ਚ ਲਿਖਿਆ ਨਹੀਂ ਹੈ, ਸਾਡੀ ਇੱਕ ਹੋਰ ਕੰਪਨੀ ਹੈਗੀ, ਉਹਦਾ ਨਾਮ ਹੈਗਾ IFSB। IFSB ਇੱਕ EPR ਹੈਗਾ, EPR ਹੁੰਦਾ ਹਾਂਜੀ, ਇਹ ਹੁੰਦਾ ਸੋਫਟਵੇਅਰ ਜਿੱਥੇ ਪੂਰੀ ਕੰਪਨੀ ਕੰਮ ਕਰ ਰਹੀ ਹੁੰਦੀ, ਖਰੀਦਦਾਰੀ, ਮੁਲਾਜ਼ਮਾਂ ਦਾ ਹਿਸਾਬ ਕਿਤਾਬ, ਸਮਾਨ ਆਏ ਗਏ ਹਰ ਚੀਜ਼। ERP ਜਿਹੜਾ ਨਾ ਉਹ ਵੀ ਅਸੀਂ ਜਿਸ ਕੰਪਨੀ ਕੋਲ ਖਰੀਦਿਆ ਸੀ IFS ਕੋਲੋਂ, ਉਹਦੇ ਅਸੀਂ ਸਭ ਤੋਂ ਵੱਡੇ ਯੂਜ਼ਰ ਔਰ ਸਭ ਤੋਂ ਵੱਡੇ ਸਰਵਿਸ ਪ੍ਰੋਵਾਈਡਰ ਸੀ। ਇਸ ਵਜ੍ਹਾ ਉਹਨਾਂ ਨੇ ਸਾਨੂੰ ਇੱਕ ਓਪਰਚੁਨਿਟੀ ਦਿੱਤੀ ਕਿ ਅਸੀਂ ਇੱਥੇ ਕੰਪਨੀ ਬਣਾਈਏ ਔਰ ਉਹ ਜਿੰਨਾ ਵੀ ਸਾਫਟਵੇਅਰ ਪਾਕਿਸਤਾਨ 'ਚ ਫਰੋਖਤ ਹੋਏਗਾ ਉਹਦੀ ਸਰਵਿਸ ਜਿਹੜੀ ਨਾ ਮਿਲਰ ਟਰੈਕਟਰ ਦੇਗੀ। ਤੋ ਇਹ ਥੋੜ੍ਹਾ ਸਾ ਮੈਂ ਚਾਹ ਰਿਹਾ ਥਾ ਕਿ ਮੈਂ ਪਲੀਜ਼ ਆਪ ਕੰਟੀਨਿਊ ਕਰੇ। ਔਰ ਇਹਦਾ ਜਿਹੜਾ ਮੈਂ ਵੀ ਥੋੜ੍ਹੀ ਪੰਜਾਬੀ ਕਾਲਰ ਤਰਾ ਦੋ ਕਾਲਰ ਉਹਦਾ ਜਿਹੜਾ ਮਿਲਰ ਇੰਡਸਟਰੀਅਲ ਪ੍ਰੋਡਕਟਸ ਦੇ ਬਾਰੇ ਵਿੱਚ ਵੀ ਇਹ ਦੱਸਦੇ ਹਾਂ ਕਿ ਰੈਡ ਬੈਰਨ ਬੈਟਰੀ ਦੀ ਪੁਰਾਣੀ ਕੰਪਨੀ ਹੁੰਦੀ ਸੀ, ਜੇ ਕਿ ਜਿਸ ਤਰ੍ਹਾਂ ਸਜਾਦ ਸਾਹਿਬ ਨੇ ਬਤਾਇਆ ਕਿ ਉਹ ਵੀ ਇਸ ਤਰ੍ਹਾਂ ਮਿਲਰ ਇਕਵਿਪਮੈਂਟ ਦੀ ਤਰ੍ਹਾਂ ਇੱਕ ਬੰਦ ਪਲਾਂਟ ਥਾ, ਉਸਕੋ ਵੀ ਫਿਰ ਇਹਨਾਂ ਨੇ ਬੋਇਲ ਕਰਕੇ ਔਰ ਉਸਕੋ ਰਿਵਾਈਵ ਕੀਆ। ਤੋ ਮਾਸ਼ਾਅੱਲਾ ਸੇ ਇਸ ਤਰ੍ਹਾਂ ਜੋ ਹੈ ਵੋ ਪ੍ਰੋਗਰੈਸਿਵ ਲੈਵਲ ਪੇ ਬੜੀ ਗਰੋਥ ਇਸਕੀ ਰਹੀ ਹੈ। ਹਮ ਆਗੇ ਚਲਤੇ ਹੈ, ਹਮਾਰੇ ਹਿਊਮਨ ਰਿਸੋਰਸ ਮੇਂ ਜੋ ਹਮਾਰੀ ਸਟਰੈਂਥ ਹੈ, ਕਿਸੀ ਵੀ ਕੰਪਨੀ ਕੀ ਜੋ ਸਟਰੈਂਥ ਹੋਤੀ ਹੈ ਵੋ ਉਸਕੇ ਲੋਕ ਹੋਤੇ ਹੈ, ਉਸਕੇ ਉਨ ਲੋਕੋਂ ਕੀ ਕੈਪੇਬਿਲਿਟੀ ਸਕਿੱਲਸ ਹੋਤੀ ਹੈ। ਤੋ ਇੰਜੀਨੀਅਰਸ ਹਮਾਰੇ ਪਾਸ ਮਕੈਨਿਕਲ, ਇਲੈਕਟ੍ਰੀਕਲ, ਇੰਡਸਟਰੀਅਲ, ਮੈਕਾਟ੍ਰੋਨਿਕਸ, ਐਗਰੀਕਲਚਰਲ, ਮੈਟਲਰਜੀਕਲ ਔਰ ਕੈਮੀਕਲ ਕੋਈ 125 ਹੈ। ਅਕਾਊਂਟਿੰਗ ਔਰ ਫਾਈਨੈਂਸ ਕੇ ਪ੍ਰੋਫੈਸ਼ਨਲ ਜਿਨਮੇ ਚਾਰਟਰਡ ਅਕਾਊਂਟੈਂਟਸ ਵੀ ਹੈ, ACCA, ACMA, MCOM, MBA, ਜੋ ਮੈਨੇਜਮੈਂਟ ਇਨ ਸਾਇੰਸਿਸ ਕੋ ਪੜ੍ਹੇ ਹੋਏ ਲੋਕ ਹੈ ਵੋ 30 ਹੈ। ਮਾਰਕੀਟਿੰਗ ਐਂਡ ਅਦਰ ਪ੍ਰੋਫੈਸ਼ਨਲਸ ਮੇਂ 75 ਲੋਕ ਹੈ। ਟੈਕਨੀਸ਼ੀਅਨਸ ਜੋ ਹੈ ਜਿਨ੍ਹਾਂ ਨੇ ਡਿਫਰੈਂਟ ਡਿਪਲੋਮਾਸ ਕੀਏ ਹੋਏ ਹੈ ਇੰਜੀਨੀਅਰਿੰਗ ਮੇਂ, ਸਰਟੀਫਿਕੇਟ ਹੋਲਡਰਸ 2,450। ਟੋਟਲ ਵੀ ਹੈਵ ਅ ਸਟਰੈਂਥ ਔਫ 2,680 ਪ੍ਰੋਫੈਸ਼ਨਲ ਪੀਪਲ। ਫਿਰ ਹਮਾਰੇ ਪ੍ਰੋਡਕਟਸ ਮੇਂ ਆ ਜਾਏ ਆਪ ਤੋ ਸਭਸੇ ਪਹਿਲੇ MF ਵੈਸੀ ਫਰਗੂਸਨ ਕੇ ਮਿਲਰ ਕੇ ਟਰੈਕਟਰਸ ਨੇ ਜੋ ਕਿ 50-85 ਹਾਰਸ ਪਾਵਰ 2-wheel ਔਰ 4-wheel ਡਰਾਈਵ ਮੇਂ ਆ ਜਾਤੇ ਹੈਂ। ਐਗਰੀਕਲਚਰਲ ਇੰਪਲੀਮੈਂਟਸ ਹੈ, ਫੋਡਰ ਹਾਰਵੈਸਟਰਸ ਹੈ ਜੋ ਕਿ ਚਾਰਾ ਬਣਾਉਣ ਵਾਲੀ ਮਸ਼ੀਨੇ ਹਮ ਬ੍ਰਾਜ਼ੀਲ ਸੇ ਇੰਪੋਰਟ ਕਰਤੇ ਹੈ। ਵੈਸੀ ਫਰਗੂਸਨ ਕੇ ਜੋ ਹੈ ਬੇਲਰਸ ਹੈ, ਕੰਬਾਈਨ ਹਾਰਵੈਸਟਰਸ ਹੈ, ਡੀਜ਼ਲ ਪਾਵਰ ਜਨਰੇਟਰਸ ਹੈ, ਪ੍ਰਾਈਮ ਮੂਵਰਸ ਹੈ ਔਰ ਫੋਕ ਲਿਫਟਰਸ ਜੋ ਕਿ ਇੰਡਸਟਰੀਅਲ ਪ੍ਰੋਡਕਟਸ ਕੀ ਅੰਦਰ ਆਤੇ ਹੈ। ਹਮਾਰੇ ਜੋ ਫੋਰਨ ਪਾਰਟਨਰਸ ਹੈ ਜਿਨ੍ਹਾਂ ਜਿਨਕੀ ਸ਼ਰਾਕਤ ਸੇ ਹਮਨੇ ਯੇ ਸਾਰਾ ਜੋ ਸਿਸਟਮ ਜੋ ਹੈ ਇਸ ਵਕਤ ਤੱਕ ਹਮਨੇ ਟੈਕਨੋਲੋਜੀਕਲੀ ਉਸਮੇਂ ਅਕਵਾਇਰ ਕੀਆ, ਵੋ ਐਕੋ ਹੈ ਜੋ ਕਿ ਮੈਸੀ ਫਰਗੂਸਨ ਕੀ ਪੇਰੈਂਟ ਕੰਪਨੀ ਹੈ। ਪਰਕਿਨਸ ਹੈ, ਸਟੈਂਡਰਡ ਆਇਨ ਹੈ, ਹੇਲੀ ਹੈ, ਡੈਲਫਾਈ ਹੈ, ਮੈਸ਼ੀਓ ਹੈ, JF ਬ੍ਰਾਜ਼ੀਲ ਹੈ,
लीरॉय समर स्टैनफोर्ड और कमिंस। ये हमारे ट्रैक्टर मॉडल्स हैं इस वक्त, आपको जैसे जानते ही हैं। और अब ये नया भी ट्रैक्टर मॉडल लॉन्च हुआ 250 हॉर्स पावर का, 240, 350, 260, और इसमें मजीद जो वेरिएशन 360 में टू व्हील ड्राइव, फोर व्हील ड्राइव वगैरह हम और भी इंट्रोड्यूस कर चुके हैं। और टेक्नोलॉजिकली डेवलपमेंट उससे ज़्यादा अगर 100 हॉर्स पावर की रिक्वायरमेंट होती है तो फिर हम मैसी फर्गुसन से इम्पोर्ट कर लेते हैं। ये वो डिफरेंट एग्रीकल्चर इम्प्लीमेंट्स हैं जो कि मिल्लत ने भी इंट्रोड्यूस किए यहाँ पर, फिर लोकली डिवेलप होने शुरू हो गए और वेंडर्स ने उसको फिर डिफरेंट अपने धातों में और डिफरेंट गेजेस में इनको बनाया और वेरियस प्राइसेस में अवेलेबल। ये लॉन मूवर आपके सामने, लेजर लैंड लेवलर, कमर्शियल लोडर्स, राइस पडलर, बैकहो, बेलर, ये फॉडर डेयरी सेक्टर के लिए हमारे प्रोडक्ट्स हैं। और इंडस्ट्रियल प्रोडक्ट्स में आप प्राइम मूवर हैं जो कि जिससे डिफरेंट इलेक्ट्रिकल जो इलेक्ट्रिसिटी प्रोड्यूस होती है, जनरेटिंग सेट्स थे और फोर्कलिफ्टर। जी मिल्लत की जो लोकलाइजेशन लेवल, यानी कि जो चीज़ें हमने मिल्लत की सक्सेस किया, अगर आप इस वक्त देखें जो मुल्क के हालात इकॉनमी के हवाले से, तो जहाँ दूसरी इंडस्ट्रीज और जो बिजनेसेस हैं वो इस वक्त एक बड़ा चैलेंज फेस कर रहे हैं, वो चैलेंज यही है कि उन्होंने जो सारे पार्ट्स थे, सारी चीज़ें थी, वो लोकली ख़ुद नहीं डिवेलप की, टेक्नोलॉजी को सीखा नहीं, ट्रांसफ़र नहीं किया। अगर वो खुद बनाते, खुद सीख लेते हैं, जो वो इम्पोर्ट डिपेंडेंट उनकी जो है वो सारा बिजनेस है, और वो जैसे इम्पोर्ट बंद हुई तो उनके लिए एक बड़ा चैलेंज और बड़ा ही क्राइसिस का लम्हा आ गया। ऑन द अदर हैंड मिल्लत ट्रैक्टर्स में 90% ट्रैक्टर मिल्लत ट्रैक्टर जो है पाकिस्तान में बना रहा है। जो पावर जनरेटर्स हैं उसमें 73% पावर जनरेटर मिल्लत ट्रैक्टर जो है पाकिस्तान में बना रहा है। फोर्कलिफ्ट ट्रक्स 35% बना रहा है और प्राइम मूवर 73% बना रहा है। और जैसे आप जानते हैं कि हमारा मेजर बिजनेस जो है वो ट्रैक्टर्स के ऊपर है, तो 90% जो ट्रैक्टर है पाकिस्तान में ही बन रहा है और मिल्लत ट्रैक्टर बना रहा है दुनिया का मोस्ट अफोर्डेबल ट्रैक्टर। 90% ट्रैक्टर से बना रहा है, ट्रैक्टर के 90% पूरा जहाज जो है ना लोकल बन रहे हैं, 10% हम बाहर से मंगा रहे हैं। जो मोस्ट एसेंशियल है और जिनका फिर यहाँ पे प्रोड्यूस करना वो कोई वायबल नहीं है, इतनी बड़ी मार्केट नहीं है कि वो इतनी बड़ी इन्वेस्टमेंट करके उन चीज़ों को प्रोड्यूस किया जाए। लेकिन एक वेंडिंग बेस मिल्लत ट्रैक्टर ने पाकिस्तान को दी है जिसमें 500,000 फैमिलीज का जो लाइवलीहुड है, यानी कि जो उनका रोजगार है, वो मिल्लत ट्रैक्टर की एक अलोन फैक्ट्री से वाबस्त है। अच्छा, ये हम एक कंपैरिजन 1980 से लेके 2023 तक का किया गया है कि जिसमें ये देख रहे हैं कि वीट की जो जितना टन फार्मर प्रोड्यूस करता था उसमें से कितना परसेंट वो जो है वो स्पेंड करता है ट्रैक्टर खरीदने के लिए, यानी कि कितनी परसेंट। सर इसी तरह ये मैं ये थोड़ा आप एक्सप्लेन कर, ये पंजाबी जी गल करिए कि 1980 तो लैके हुण तक मुख्तलिफ अदवार दे विच किन्नी गंदम वो वेचदा सी ट्रैक्टर लै लैंदा सी, और हर हर दौर दे विच असी किन्ने परसेंट लोकल पुरजे बनांदे सी। 1980 दे विच आईए ते 53 टन, ठीक है जी, 53,000 kg, ठीक है, मन तुसीं 40 ते तकसीम करके बना दोगे किन्ने मन, ठीक है जी, 53 टन गंदम वो वेचदा सीगा ते एक ट्रैक्टर आंदा सी, ठीक है जी। और उस टाइम असी 19% लोकल आए सीगे, साढ़े 19% लोग जिहड़े पुरजे लोकल सीगे, बाकी असी इंपोर्ट करदे सी, ठीक है जी। वक्त गुजरता गया, असी इहनू वधांदे गए, लोकलाइजेशन नू असी वधांदे गए, और उहदा सानू फायदा की होया और फार्मर नू फायदा की होया, तुसीं इह देखोगे तुहानू नज़र आंदा जाएगा कि यह फिगर जिहड़ी ना घटदी 20 टन दे उत्ते आ गई, ठीक है जी। इहदे 2 फैक्टर जरूर ने, एक तो रेट ज़ाहिर है गंदम का वधिया, दूसरा यह भी है कि साडा ट्रैक्टर उहदे रिस्पेक्टिव सस्ता होया, दोनों चीज़ों ने उस चीज़ को थले लैके आईए, वरना इसी वजह तो साडा ट्रैक्टर इंटरनेशनली सब तो सस्ता है। सस्ते तो मुराद ये नहीं कि साडा गैर मियारी, कई लोग सस्ते नूं बड़ा एक अच्छा प्रोजेक्ट करते हैं, कई नैगेटिव लै लेते हैं कि यार सस्ता है तो यह मतलब घटिया होएगा,
ਸਸਤਾ ਹੈ ਕਿ ਔਰ ਇੰਟਰਨੈਸ਼ਨਲ ਸਟੈਂਡਰਡ ਦੇ ਮੁਤਾਬਕ ਹੈ ਉਹਦੀ ਵਜ੍ਹਾ ਕਿ ਅਸੀਂ ਲੋਕਲਾਈਜੇਸ਼ਨ ਕੀਤੀ ਹੈ ਲੋਕਲਾਈਜੇਸ਼ਨ ਦਾ ਸਫ਼ਰ ਜਿਹੜਾ ਸਟੇਟ ਸਮਾਇਲ ਸਾਹਿਬ ਦੱਸਦੇ ਪਏ ਸੀ ਕਿ ਬੜਾ ਇੰਟਰਸਟਿੰਗ ਹੁੰਦਾ ਇਹ ਹੁੰਦੀ ਵਿਜ਼ਨ ਦੀ ਗੱਲ ਕਿ ਵਿਜ਼ਨ ਜਦੋਂ ਸਾਡੀ ਮੈਨੇਜਮੈਂਟ ਆਈ ਕਿਉਂਕਿ ਮਿਲਰ ਟਰੈਕਟਰ ਦੇ ਬਣਨ ਤੋਂ ਪਹਿਲੇ ਵੀ ਇਹ ਮਿਲਰ ਦੇ ਮੁਲਾਜ਼ਮ ਸੀਗੇ ਠੀਕ ਹੈ ਰਾਣਾ ਟਰੈਕਟਰ ਦੇ ਹੁੰਦੇ ਹੋਏ ਵੀ ਮਿਲਰ ਦੇ ਮੁਲਾਜ਼ਮ ਸੀਗੇ ਉਹ ਇੱਕ ਵਿਜ਼ਨ ਰਾਣਾ ਸਾਹਿਬ ਦਾ ਬੜਾ ਅੱਛਾ ਵਿਜ਼ਨ ਸੀਗਾ ਇਹ ਜਿਹੜੀ ਜਗ੍ਹਾ ਹੈਗੀ ਹੈ ਇਸ ਟਾਈਮ ਜਗ੍ਹਾ ਲੈਣੀ ਇਸ ਇਲਾਕੇ 'ਚ ਖਾਲਾ ਜੀ ਦਾ ਵਾੜਾ ਨਹੀਂ ਇਸ ਟਾਈਮ ਜਿੱਥੇ ਅਸੀਂ ਬੈਠੇ ਹਾਂ ਇਹ 50 acres ਦੇ ਕਰੀਬ ਜਗ੍ਹਾ ਹੈਗੀ ਹੈ ਠੀਕ ਹੈ ਜੀ ਉਸ ਵਕਤ ਸਾਹੀਵਾਲ ਤੋਂ ਇੱਕ ਬੰਦਾ ਆ ਕੇ ਇੱਥੇ ਜਗ੍ਹਾ ਖਰੀਦਦਾ ਰਾਣਾ ਖੁਦਾਦਾਰ ਔਰ ਜਗ੍ਹਾ ਲੈਂਦਾ ਔਰ ਉਹਦਾ ਇੱਕ ਵਿਜ਼ਨ ਸੀਗਾ ਜਦੋਂ ਟਰੈਕਟਰ ਨੂੰ ਕੋਈ ਜਾਣਦਾ ਨਹੀਂ ਸੀ ਹੈਗਾ ਕਿ ਟਰੈਕਟਰ ਕੀ ਹੁੰਦਾ ਠੀਕ ਹੈ ਜੀ ਟਰੈਕਟਰ ਕਾਹਦੇ ਵਾਸਤੇ ਹੁੰਦਾ ਜਿਵੇਂ ਖਾਦ ਜਦੋਂ ਜ਼ਿਮੀਦਾਰਾਂ ਦਿੱਤੀ ਉਹਨਾਂ ਕਿਹਾ ਜੀ ਖਾਦ ਵੀ ਪਾਉਣੀ ਅਤੇ ਸਾੜ ਦੇ ਗਈ ਫਸਲਾਂ ਜੇ ਉਹ ਇਸੇ ਤਰ੍ਹਾਂ ਟਰੈਕਟਰ ਵੇਚਣ ਵਾਸਤੇ ਬੜੀ ਤਕੜੋ ਕਰਨੀ ਪਈ ਲੋਕ ਕਹਿੰਦੇ ਸੀ ਇੱਥੇ ਅੱਗ ਲਾ ਦੇਗਾ ਧੂੰਆਂ ਨਿਕਲਦਾ ਤਾਂ ਅੱਗ ਲਾ ਦੇਗਾ ਫਸਲਾਂ ਨੂੰ ਟਰੈਕਟਰ ਨਹੀਂ ਚਲਾਉਣਾ ਅਤੇ ਬੜੀ ਕੋਸ਼ਿਸ਼ਾਂ ਕੀਤੀਆਂ ਗਈਆਂ ਬਾਕੀ ਸਾਰੇ ਕੰਮ ਕਰ ਲੈਂਦਾ ਜੀ ਚੱਕੀ ਇਹਦੇ ਨਾਲ ਲੱਗੀ ਹੋਈ ਹੈ ਬੈਲਰ ਇਹਦੇ ਨਾਲ ਲੱਗੀ ਹੋਈ ਹੈ ਹਰ ਚੀਜ਼ ਇਹਦੇ ਨਾਲ ਲੱਗੀ ਹੋਈ ਹੈ ਠੀਕ ਹੈ ਜੀ ਪਿੰਡਾਂ ਦੇ ਵਿੱਚ ਮਾਸ਼ਾਅੱਲਾ ਔਰ ਇਹੀ ਇਹਨਾਂ ਦੀ ਗੱਲ ਤੋਂ ਮੈਂ ਗੱਲ ਕੱਢਾਂਗਾ ਕਿ ਇਸੀ ਵਜ੍ਹਾ ਤੋਂ ਇਹਨੂੰ ਕਹਿੰਦੇ ਟਰੈਕਟਰ ਦਾ ਡਾਈਵਰਸੀਫਾਈ ਯੂਜ਼ ਕਰਨਾ ਟਰੈਕਟਰ ਦੇ ਇਸਤੇਮਾਲਾਤ ਨੂੰ ਵਧਾਉਣਾ ਇਸੇ ਵਜ੍ਹਾ ਤੋਂ ਸਾਡਾ ਟਰੈਕਟਰ ਜਿਹੜਾ ਨਾ ਹਰ ਹਾਲਾਤ ਦੇ ਵਿੱਚ ਜਿਹੜਾ ਨਾ ਉਹ ਚੱਲਦਾ ਰਿਹਾ ਸਾਡੀ ਮਾਰਕੀਟ ਸੈਚੂਰੇਟ ਨਹੀਂ ਹੋ ਪਾ ਰਹੀ ਸੈਚੂਰੇਟ ਦਾ ਮਤਲਬ ਕਿ ਜੀ ਇੱਕ ਵਕਤ ਆਇਆ ਕਿ ਜਦੋਂ ਮਤਲਬ ਕਿ ਹਰ ਕੰਮ ਵਾਸਤੇ ਟਰੈਕਟਰ ਪਹਿਲੇ ਅਵੇਲੇਬਲ ਹੋ ਜਾਵੇ ਕੰਪਨੀਆਂ ਬੰਦ ਨਾ ਹੋ ਜਾਣ ਠੀਕ ਹੈ ਜੀ ਇਹਨੂੰ ਕਹਿੰਦੇ ਸੈਚੂਰੇਸ਼ਨ ਲੈਵਲ ਉਹ ਸੈਚੂਰੇਸ਼ਨ ਲੈਵਲ ਸਾਡਾ ਹਾਲੇ ਇਸ ਵਜ੍ਹਾ ਤੋਂ ਨਹੀਂ ਆ ਰਿਹਾ ਕਿ ਟਰੈਕਟਰ ਦਾ ਡਾਈਵਰਸੀਫਾਈ ਯੂਜ਼ ਹੋ ਰਿਹਾ ਦੂਸਰਾ ਨਵੇਂ ਰਕਬੇ ਆਬਾਦ ਹੋ ਰਹੇ ਨੇ ਠੀਕ ਹੈ ਤੀਸਰਾ ਤਿੰਨ ਤਿੰਨ ਫਸਲਾਂ ਲੋਕ ਲੈਣ ਲੱਗ ਪਏ ਨੇ ਇਸਤੇਮਾਲ ਵੱਧ ਗਏ ਠੀਕ ਹੈ ਜੀ ਅਤੇ ਉਹ ਵਾਪਸ ਮੈਂ ਜਾਵਾਂਗਾ ਅਸੀਂ ਸ਼ੁਰੂ ਹੋਏ ਸੀ ਉੱਥੋਂ ਕਿ ਅਸੀਂ ਲੋਕਲਾਈਜੇਸ਼ਨ ਜਿਹੜੀ ਉਹ ਕਿਸ ਤਰ੍ਹਾਂ ਕੀਤੀ ਸਰ ਇੱਕ ਜ਼ਿਮੀਦਾਰ ਦਾ ਇੱਕ ਸਵਾਲ ਇੱਕ ਬਣਦਾ ਕਿ ਮੇਜਰ ਪਾਰਟ ਜਿਹੜੇ ਬਾਹਰੋਂ ਮੰਗਵਾਉਂਦੇ ਆ ਟਰੈਕਟਰ ਨਾਲ ਕਿਹੜੇ ਲੱਗਦੇ ਆ 90% ਬਲਕਿ ਅਸੀਂ ਉੱਥੇ ਕੋਸ਼ਿਸ਼ ਕਰ ਰਹੇ ਹਾਂ ਟੈਕਨੀਕਲ ਚੀਜ਼ ਨੇ ਅਸੀਂ ਉਹਨੂੰ ਵੀ ਲੋਕਲਾਈਜ਼ ਕਰੀਏ ਠੀਕ ਹੈ ਜੀ ਤੇ ਕੁਛ ਜਿਹੜੇ ਨਾ ਇੰਜਨ ਦੇ ਕੁਛ ਪਾਰਟਸ ਨੇ ਰਿੰਗਸ ਨੇ ਸਾਡੀ ਮੈਨੇਜਮੈਂਟ ਨੇ ਕਿਹਾ ਕਿ ਆਹ ਸਾਡੇ ਅਲਾਰਮ ਜਨਰਲ ਰਿਸੀਵ ਕਰੇ ਜਿਹੜੇ ਚਲੇ ਗਏ ਨੇ ਉਹ ਜਿਹੜੇ ਹੈਗੇ ਨੇ ਅਲਾਰਮ ਸਿਹਤ ਤੰਦਰੁਸਤੀ ਦੇਵੇ ਤੇ ਉਹਨਾਂ ਨੇ ਕਿਹਾ ਯਾਰ ਅਸੀਂ ਕਿਸ ਤਰ੍ਹਾਂ ਲੋਕਲਾਈਜੇਸ਼ਨ ਕਰੀਏ ਉਹਨਾਂ ਨੇ ਵੈਂਡਰ ਬਣਾਏ ਵੈਂਡਰ ਉਹ ਕਹਿੰਦੇ ਯਾਰ ਮੈਂ ਕਿੱਥੇ ਫੈਕਟਰੀ ਲਾ ਲਾਂ ਮੇਰੇ ਕੋਲ ਪੈਸੇ ਕੋਈ ਨਹੀਂ ਵੈਂਡਰਾਂ ਨੂੰ ਫਾਈਨੈਂਸ ਕੀਤਾ ਵੈਂਡਰਾਂ ਨੂੰ ਤਰਬੀਅਤ ਦਿੱਤੀ ਟੈਕਨੀਕਲ ਨੌਲੇਜ ਦਿੱਤਾ ਉਹਨਾਂ ਨੂੰ ਸ਼ਊਰ ਦਿੱਤਾ ਉਹਨੂੰ ਬਿਜ਼ਨਸਮੈਨ ਬਣਾਇਆ ਅੱਜ ਜਿੰਨੇ ਵੀ ਲੋਕ ਚਾਹੇ ਉਹ ਹੋਂਡਾ ਮੋਟਰਸਾਈਕਲ ਹੈ ਚਾਹੇ ਉਹ ਕਾਰਾਂ ਨੇ ਜਿਹੜਾ ਵੀ ਪੁਰਜ਼ਾ ਪਾਕਿਸਤਾਨ 'ਚ ਬਣਦਾ ਪਿਆ ਨਾ ਲਾ ਮਹਾਲਾ ਉਹਦਾ ਲਿੰਕ ਮਿਲਤ ਦੀ ਵੈਂਡਰਸ਼ਿਪ ਦੇ ਨਾਲ ਜ਼ਰੂਰ ਹੋਏਗਾ ਉਹ ਕਿਸੇ ਨਾ ਕਿਸੇ ਲੈਵਲ ਉੱਤੇ ਜਾ ਕੇ ਮਿਲਤ ਦਾ ਵੈਂਡਰ ਜਾਂ ਕਿਸੇ ਮਿਲਤ ਦੇ ਵੈਂਡਰ ਦਾ ਮੁਲਾਜ਼ਮ ਹੋਏਗਾ ਅੱਜ ਜਿੰਨੇ ਵੀ ਬੰਦੇ ਬੈਠ ਕੇ ਸਾਡੀ ਨੈਗੇਟਿਵ ਮਾਰਕੀਟਿੰਗ ਕਰਦੇ ਪਏ ਨੇ ਉਹ ਮਾਜ਼ੀ ਦੇ ਤੁਸੀਂ ਦੇਖੋ ਕਿ ਮਿਲਤ ਦਾ ਹਿੱਸਾ ਸੀਗੇ ਅੱਲਾ ਬਖਸ਼ੇ ਅਮਜਦ ਵਜ਼ੀਰ ਸਾਹਿਬ ਮਿਲਤ ਦੇ ਮੁਲਾਜ਼ਮ ਹੁੰਦੇ ਸੀਗੇ ਠੀਕ ਹੈ ਜੀ ਅੱਜ ਉੱਥੇ ਜਿੰਨੇ ਵੀ ਲੋਕ ਉੱਥੇ ਕੰਮ ਕਰਦੇ ਪਏ ਸਾਰੇ ਮਿਲਤ ਦੇ ਸਾਬਕਾ ਮੁਲਾਜ਼ਮ ਨੇ ਠੀਕ ਹੈ ਜੀ ਔਰ ਉਹ ਡਿਜ਼ਾਇਨ ਕਿਹੜਾ ਹੈਗਾ ਮਿਲਤ ਦਾ ਡਿਜ਼ਾਇਨ ਹੈਗਾ ਜਾਂ ਤਾਂ ਕਹਿਣਗੇ ਜੀ ਉਹਨਾਂ ਨੇ ਆਪਣਾ ਇੱਕ ਡਿਜ਼ਾਇਨ ਆਪਣੇ ਇੱਕ ਚੀਜ਼ ਨੂੰ ਵੇਟ ਕਰਕੇ ਲੈ ਕੇ ਆਏ ਨੇ ਫਿਰ ਤੁਸੀਂ ਮੰਨੀਏ ਕਿ ਯਾਰ ਸ਼ਾਬਾਸ਼ ਯਾਰ ਗੁੱਡ ਵੈਰੀ ਗੁੱਡ ਠੀਕ ਹੈ ਜੀ ਅਤੇ ਇਸ ਲਈ ਹਰ ਸ਼ੋਭੇ ਦੇ ਵਿੱਚ ਇੰਜੀਨੀਅਰਿੰਗ ਦੇ ਸ਼ੋਭੇ ਦੇ ਵਿੱਚ ਮਿਲਤ ਦਾ ਜਿਹੜਾ ਨਾ ਉਹ ਰੋਲ ਹੈਗਾ ਇਸ ਟਾਈਮ 4000 ਤੋਂ ਜ਼ਿਆਦਾ ਜਿਹੜੀ ਵੈਂਡਰਸ਼ਿਪ ਇੰਡਸਟਰੀ ਜਿਹੜੀ ਆਟੋ ਸੈਕਟਰ ਦੇ ਵਿੱਚ ਕੰਮ ਕਰਦੀ ਪਈ ਹੈ ਉਹਦਾ ਸਿਹਰਾ ਮਿਲਤ ਨੂੰ ਜਾਂਦਾ ਹੈਗਾ ਅਤੇ ਮਿਲਤ ਨੇ ਨਾ ਸਿਰਫ ਆਪਣੀ ਜ਼ਰੂਰਤ ਪੂਰੀ ਕੀਤੀ ਬਲਕਿ ਪੂਰੀ ਇੰਡਸਟਰੀ ਨੂੰ ਸਹਾਰਾ ਦਿੱਤਾ ਸਾਡਾ 60 years ਪੂਰੇ ਹੋ ਰਹੇ ਨੇ 1964 'ਚ ਇੱਕ ਬਣੀ ਸੀਗੀ ਅਤੇ 1964 ਤੋਂ 2024 ਸਾਡੇ 60 years ਪੂਰੇ ਹੋ ਰਹੇ ਨੇ ਠੀਕ ਹੈ ਜੀ ਅਤੇ 60 years ਦੇ ਸਫ਼ਰ ਦੇ ਵਿੱਚ ਮਿਲਤ ਨੇ ਦੋ ਚੀਜ਼ਾਂ ਨੂੰ ਚਲਾਇਆ ਪੈਰਲਲ ਇੱਕ ਜ਼ਰਾਤ ਅਤੇ ਦੂਸਰਾ ਇੰਡਸਟਰੀ ਦੋਨਾਂ ਨੂੰ ਨਾਲ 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 ਦੋਨਾਂ ਦੀ ਤਰੱਕੀ ਹੋਈ ਆ ਅਲਹਮਦੁਲਿਲਾ ਠੀਕ ਹੈ ਜੀ ਦੋਨਾਂ ਦੇ ਵਿੱਚ ਮਿਲਤ ਦਾ ਬਹੁਤ ਜ਼ਿਆਦਾ ਕਿਰਦਾਰ ਹੈਗਾ ਠੀਕ ਹੈ ਜੀ ਅਤੇ ਸ਼ਮਾਇਲ ਸਾਹਿਬ ਇਸਕੋ ਜਦੋਂ ਡਾਲਰ ਵਧਦਾ ਹੈ ਤੁਸੀਂ ਕੀਮਤ ਮਤਲਬ ਡਾਲਰ ਦੇ ਹਿਸਾਬ ਨਾਲ ਟਰੈਕਟਰ ਦੀ ਬਤਾ ਰਹੇ ਹੋ ਫਿਰ ਤੁਸੀਂ ਇਸ ਸਾਹਮਣੇ ਇੱਕ ਸਵਾਲ ਵੀ ਉੱਧਰ ਵੀ ਜਾਏਗਾ ਮੈਂ ਤੁਹਾਨੂੰ ਇਹਦਾ ਵੀ ਜਵਾਬ ਦੇ ਇੱਕ ਸਵਾਲ ਫਿਰ ਤੁਸੀਂ ਆ ਜੇ 2023 ਇਹ ਬਣਦਾ 500 ਵਾਲਾ
ਇਹਦੇ ਪੈਸੇ ਬਣਨੇ ਨੇ 20,04,000 ਦੇ ਹਿਸਾਬ ਨਾਲ ਤੇ ਟਰੈਕਟਰ ਤੁਹਾਡਾ ਮਿਲ ਰਿਹਾ 34,65,000 ਟਰੈਕਟਰ ਤੋਂ ਮੁਰਾਦ ਹੈ ਕਿ ਟਰੈਕਟਰ ਹੋਣਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਛੋਟਾ ਟਰੈਕਟਰ ਹੀ ਲਏਗਾ ਨਾ, ਫਿਰ ਅੱਗੇ ਜਾਏਗਾ। ਠੀਕ ਹੈ, ਵਾਹਿਦ ਸਾਹਿਬ ਨੇ ਕੰਮ ਸ਼ੁਰੂ ਕੀਤਾ, ਹੋ ਸਕਦਾ ਇਹਨਾਂ ਕੋਲ ਪਹਿਲੇ ਛੋਟੇ ਟਰੈਕਟਰ ਹੁੰਦੇ, ਹੁਣ ਵੱਡੇ ਹੁਣ ਵੱਡੇ ਹੁਣ ਕਹਿੰਦੇ ਹੁਣ ਕਿ ਇਸ ਤੋਂ ਵੱਡਾ ਕੋਈ ਨੀ ਹੈਗਾ। ਮਰਦਮਸ਼ੁਮਾਰੀ ਹੋਈ ਹੈ ਪੰਜਾਬ ਗਵਰਨਮੈਂਟ ਨੇ ਕੀਤੀ ਹੈ ਪਾਕਿਸਤਾਨ ਦੇ ਟਰੈਕਟਰਾਂ ਦੀ, ਉਸ ਤੋਂ ਬਾਅਦ ਕੋਈ ਮਰਦਮਸ਼ੁਮਾਰੀ ਨਹੀਂ। ਉਸ ਮਰਦਮਸ਼ੁਮਾਰੀ ਦੇ ਮੁਤਾਬਕ 50% ਪਾਪੂਲੇਸ਼ਨ ਪੂਰੇ ਟਰੈਕਟਰ ਪੂਰੇ ਪਾਕਿਸਤਾਨ ਦੇ ਜਾਂ ਪੰਜਾਬ ਦੇ ਆਈ ਥਿੰਕ ਸੋ, ਕਿਉਂਕਿ ਨਹੀਂ ਉਹ ਫੈਡਰਲ ਦਾ ਹੀ ਹੈ ਪੂਰੇ ਪਾਕਿਸਤਾਨ ਦੇ ਵਿੱਚ। ਉਦੋਂ ਪੂਰੇ ਪਾਕਿਸਤਾਨ 'ਚ ਉਹਨਾਂ ਨੇ ਕਿਹਾ ਜੀ 8,00,000 ਟਰੈਕਟਰ ਹੈਗੇ ਨੇ, 8,00,000 ਦੇ ਵਿੱਚ 4,00,000 ਟਰੈਕਟਰ ਇਕੱਲਾ 240 ਸੀਗਾ। ਠੀਕ ਹੈ, 240 ਸਾਡਾ ਮਤਲਬ ਰੀੜ੍ਹ ਦੀ ਹੱਡੀ ਹੈਗੀ ਟਰੈਕਟਰ ਇੰਡਸਟਰੀ ਦੇ ਇੱਕ ਤਰ੍ਹਾਂ। ਅੱਛਾ, ਮੇਰਾ ਇੱਕ ਲੋਕਲ ਜਿਹਾ ਸਵਾਲ ਹੈ। ਮਿਲਤ ਹੈ 1975-76 ਜਾਂ 1980 ਤੋਂ ਲਾ ਲਓ ਹੁਣ ਤੱਕ, ਇਹ ਡਿਜ਼ਾਈਨ ਚੇਂਜ ਕਰਨ ਦੀ ਕੀ ਰੀਜ਼ਨ ਹੈ? ਉਹਦੇ 2-3 ਵਜੂਹਾਤ ਹੈ ਜੀ। ਪਹਿਲੀ ਤਾਂ ਗੱਲ ਹੈ ਕਿ ਅਸੀਂ ਲਾਇਸੈਂਸੀ ਹੈਗੇ ਹਾਂ ਮੈਸੀ ਫਰਗੂਸਨ ਦੇ। ਠੀਕ ਹੈ ਜੀ, ਸਾਡਾ ਅਸੀਂ 240 ਦੇ ਬ੍ਰੇਕ ਸਾਹਮਣੇ ਹੀ ਕਰਦੀ ਹੈ ਨਾ, ਅਤੇ ਸਾਡੇ ਬ੍ਰੇਕ ਦੇ ਮੁਤਾਬਕ ਅਸੀਂ ਫਿਰ ਮਸਲੇ ਹੱਲ ਹੋ ਜਾਂਦੇ, ਇੱਦਾਂ ਹੀ ਹੈ, ਕੋਈ ਮੁਸ਼ਕਿਲ ਕੰਮ ਤਾਂ ਨਹੀਂ। ਠੀਕ ਹੈ ਜੀ, ਅਸੀਂ ਕਰ ਸਕਦੇ, ਲੇਕਿਨ ਅਸੀਂ ਡਿਜ਼ਾਇਨ ਉਹਨਾਂ ਕੋਲ ਲਿਆਓ, ਕਹਿੰਦੇ ਸਾਡੀ ਮਰਜ਼ੀ ਤੋਂ ਬਗੈਰ ਤੁਸੀਂ ਨਹੀਂ ਤਬਦੀਲ ਕਰ ਸਕਦੇ। ਨੰਬਰ 1। ਨੰਬਰ 2, ਕਹਿੰਦੇ ਮਸਲਾ ਦੱਸੋ, ਜਿਸ ਮਸਲੇ ਦੇ ਤੁਸੀਂ ਡਿਜ਼ਾਇਨ ਚੇਂਜ ਕਰਨਾ ਚਾਹੁੰਦੇ ਹੋ। ਅਸੀਂ ਦੱਸਿਆ ਜੀ 240 ਦੇ ਜਨਾਬ ਬ੍ਰੇਕ ਨਹੀਂ ਹੁੰਦੀ ਸਹੀ, ਉਹਨਾਂ ਕਹਿੰਦੇ ਮਾਡਲ ਨਵਾਂ ਲੈ ਲਓ, ਕਿਉਂਕਿ ਐਡ ਆਨ ਕਰ ਲਓ ਤੁਸੀਂ 350 ਲੈ ਲਓ। ਪਿੱਟ ਦਿੱਤਾ ਜ਼ਿਮੀਦਾਰਾਂ ਨੇ 350, ਨੱਕ ਕੱਟਿਆ ਜੀ ਇਹਦਾ, ਇਹ ਨੀਵਾਂ ਹੈਗਾ ਕਿਉਂ। ਠੀਕ ਹੈ ਜੀ, ਬਿਹਤਰੀਨ ਟਰੈਕਟਰ ਸੀਗਾ ਉਹਦੇ। ਅਗਰ ਮੈਂ ਇਹਨੂੰ ਆਫ ਦੀ ਰਿਕਾਰਡ ਹੀ ਗੱਲ, ਕਿਉਂਕਿ ਤੁਸੀਂ ਰਿਕਾਰਡਿੰਗ ਕਰਦੇ ਹੋ, ਲੇਕਿਨ ਆਫ ਦੀ ਰਿਕਾਰਡ ਕਹਿ ਰਹੇ ਹਾਂ ਕਿ ਉਹਦੇ ਜਿਹੜੇ ਰਿਜ਼ਲਟ ਆਏ ਸੀਗੇ ਨਾ, ਉਹਦੇ ਟਰੈਕਟਰ ਦੇ ਫਿਊਲ ਕੰਜਮਪਸ਼ਨ ਦੇ, ਉਹ 240 ਨਾਲੋਂ ਵੀ ਘੱਟ ਸੀਗੇ। ਕਿਉਂ? ਕਿਉਂਕਿ ਜਦੋਂ ਬੰਦਾ ਜ਼ਮੀਨ ਕਿੱਲਾ ਬੰਨਦਾ ਸੀਗਾ ਨਾ, ਤੇ ਉਹਨੇ 240 ਜਿਹਨੇ ਚਲਾਉਣਾ ਨਾ, ਉਹਨੇ ਜਾ ਕੇ ਬੰਨੇ ਤੋਂ ਵਾਹਵਾ ਹੋ ਰਿਹਾ ਜਿਹੜਾ ਨੂੰ ਸਲੋਅ ਕਰਨਾ ਸ਼ੁਰੂ ਕਰ ਦੇਣਾ ਕਿ ਯਾਰ ਮੇਰੇ ਮੋਢਿਆਂ ਦਾ ਜ਼ੋਰ ਬੜਾ ਲੱਗਣਾ ਤੇ ਮੇਰੀ ਬ੍ਰੇਕ ਵੀ ਨਹੀਂ ਸਹੀ। ਠੀਕ ਹੈ, ਤੇ ਕੀ ਸੀ ਉਹਦਾ ਟਾਈਮ ਜ਼ਿਆਦਾ ਲੱਗਦਾ ਸੀ ਜਦੋਂ ਉਹ 350 ਮਾਡਲ ਕੱਢਿਆ, ਉਹਦਾ ਪਾਵਰ ਸਟੇਅਰਿੰਗ ਸੀ, ਉਹਦੀ ਡਿਸਕ ਬ੍ਰੇਕ ਸੀਗੇ 50 horsepower ਸੀਗਾ। ਠੀਕ ਹੈ, ਉਹ ਬਿਲਕੁਲ ਐਂ ਬੰਨੇ ਦੇ ਸਿਰ ਤੇ ਉੱਤੇ ਚੜ੍ਹ ਕੇ ਜਿਹੜਾ ਨਾ ਬ੍ਰੇਕ ਲਾਉਂਦਾ ਸੀ ਤੇ ਉਂਗਲੀ ਨਾਲ ਫੇਰ ਕੇ ਤੇ ਲਿਆਉਂਦਾ ਸੀ। ਉਹਨੇ ਕੀ ਕੀਤਾ, ਟਾਈਮ ਸ਼ਰਿੰਕ ਕਰ ਦਿੱਤਾ, 0.25 ਲੀਟਰ ਦਾ ਡੀਜ਼ਲ ਦਾ ਫਰਕ ਸੀਗਾ ਉਹਦਾ ਤੇ 240 ਦਾ, ਲੇਕਿਨ ਅਸੀਂ ਫੇਰ ਕਰ ਦਿੱਤਾ। ਦੇਖੋ, ਜ਼ਰੂਰੀ ਨਹੀਂ, ਜਿਸ ਤਰ੍ਹਾਂ ਮੈਂ ਦੱਸਣ ਡਿਆ ਕਿ ਅਸੀਂ ਸਨ 2000 ਦੇ ਵਿੱਚ 385 ਫੋਰ ਵੀਲ ਸਾਡੇ ਕੋਲ ਦਸਤਿਆਬ ਸੀਗਾ, ਲੇਕਿਨ ਅੱਜ ਤੁਸੀਂ ਕਹਿ ਰਹੇ ਹੋ ਅਡੋਪਸ਼ਨ। ਟੈਕਨੋਲੋਜੀ 2-way ਚੀਜ਼ ਹੈਗੀ, 1-way ਚੀਜ਼ ਨਹੀਂ ਹੈਗੀ। ਠੀਕ ਹੈ, ਅੱਜ ਵੀ ਜੇ ਬਾਬੇ ਟੱਚ ਵਾਲਾ ਮੋਬਾਈਲ ਨਹੀਂ ਚਲਾਉਣਗੇ, ਬਟਨ ਵਾਲਾ ਚਲਾਉਣਗੇ, ਤੇ ਅੱਜ ਹੁਣ ਚਲਾਉਣ ਲੱਗ ਪਏ ਨੇ, ਐਂ ਕਰਨ ਲੱਗ ਪਏ ਆ। ਜੇ ਨਾ ਕਰਦੇ ਤਾਂ ਅੱਜ ਵੀ ਬਟਨ ਵਾਲੇ ਮੋਬਾਈਲ ਆਮ ਹੋਣੇ ਸੀ। ਬੇਸਿਕਲੀ 2-way ਚੀਜ਼ ਹੈਗੀ ਹੈ ਕਿ ਅਗਰ ਕਿਆ ਸਾਡਾ ਚਲਾਉਣ ਵਾਲਾ ਇਸਤੇਮਾਲ ਕਰਨ ਵਾਲਾ ਉਹਨੂੰ ਅਡੋਪਟ ਕਰਨਾ ਚਾਹੁੰਦਾ ਕਿ ਨਹੀਂ ਚਾਹੁੰਦਾ ਪਿਆ। ਇਹ ਦੋ ਚੀਜ਼ਾਂ, ਦੋ ਲਿਮਿਟੇਸ਼ਨਸ ਹੈਗੀਆਂ ਨੇ। ਯਾਨੀ ਕੰਪਨੀ ਕੋ ਥੋੜੀ ਬਹੁਤ ਤਬਦੀਲੀ ਲਿਆਉਂਦੀ ਤੇ ਸਾਡੇ ਜੱਟ ਰਿਜੈਕਟ ਕਰ ਦਿੰਦੇ ਨੇ। ਜ਼ਾਹਿਰ ਨਹੀਂ, ਉਹਦੇ ਵਿੱਚ ਥੋੜਾ ਜਿਹਾ ਇੱਕ ਚੀਜ਼ ਹੈਗੀ ਜੀ, ਜਿਹੜਾ 350 ਹੈ ਨਾ ਜੀ, ਉਹਦੇ ਵਿੱਚ ਟੈਕਨੀਕਲ ਕੋਈ ਫਾਲਟ ਵੀ ਹੈ ਸੀ ਉਸ ਵਜ੍ਹਾ ਤੋਂ, ਆਖਰ ਜ਼ਿੰਮੇਦਾਰ ਵੀ ਕੋਈ ਕਮਲਾ ਨਹੀਂ ਗਿਆ, ਚੀਜ਼ ਅੱਛੀ ਆਏ, ਮੈਂ ਵੀ ਲਿਆ ਸੀ, ਮੇਰੇ ਚੱਕ 'ਚ 3-4 ਟਰੈਕਟਰ ਆਏ ਤੇ ਉਹਦੇ ਵਿੱਚ ਟੈਕਨੀਕਲ ਫਾਲਟ ਹੈਗੇ ਸੀ। ਉਹ ਹਲਾ ਦੇ ਉੱਤੇ ਪੀਨਨ ਕੜਾ ਤੋੜ ਦਿੰਦਾ ਸੀ, ਹਲਾ ਦੇ ਉੱਤੇ ਕੰਪਲੇਨ ਤੋੜ ਦਿੰਦਾ ਸੀ, ਇਸ ਵਾਸਤੇ ਲੋਕ ਨਹੀਂ ਲੈ, ਲੋਕਾਂ ਨੇ ਇੱਕ ਚੀਜ਼ ਹੁੰਦੀ ਹੈ ਕਿ ਜਿਹੜੀ 240 ਮਜ਼ਬੂਤ ਸੀ। ਨਹੀਂ ਨਹੀਂ, ਉਦੋਂ ਕਿਤੇ ਮਜ਼ਬੂਤ ਨਹੀਂ। ਮੈਂ ਤੁਹਾਨੂੰ ਦੱਸਦਾ ਜੀ, ਕੋਈ ਗੱਲ ਪਤਾ ਕੀ ਹੈਗੀ ਹੈ ਜੀ, ਗੱਲ ਹੈਗੀ ਹੈ ਕਿ ਇੱਕ ਚੀਜ਼ ਹੁੰਦੀ ਜਿਹੜੀ ਇੰਜੀਨੀਅਰਿੰਗ ਫਰੇਮਵਰਕ ਦੇ ਵਿੱਚ ਤਿਆਰ ਹੁੰਦੀ ਜੀ, ਉਹਦੀ ਜਿਹੜੀ ਫੀਲਡ 'ਚ ਜਾ ਕੇ ਪਰਫਾਰਮ ਕਰ ਜੀ ਜੀ, ਉਹਦੇ ਜੋ ਤੁਸੀਂ ਕਿਹਾ ਨਾ ਉਹ ਸਾਰੇ ਮਸਲੇ ਹੱਲ ਹੋ ਗਏ ਜੀ ਜੀ। ਉਹ ਮਸਲਾ ਸੀਗਾ ਕੜਾ ਪੀਣੇ ਕਪਲਰ ਤੋੜਦਾ ਸੀ, ਬਿਲਕੁਲ ਠੀਕ ਹੈ ਜੀ, ਕਪਲਰ ਤੋੜ, ਉਹਦੀ ਵਜ੍ਹਾ ਕੀ ਸੀ, ਇਹ ਡਾਇਰੈਕਟ ਐਕਸਲ ਸੀਗਾ, ਜਿਵੇਂ 240 ਡਾਇਰੈਕਟ ਐਕਸਲ ਹੈਗਾ ਨਾ, ਸਿੱਧਾ ਐਕਸਲ ਜਿਹੜਾ ਉਹ ਕੜੇ ਪੀਣੇ ਦੇ ਨਾਲ ਜਾ ਕੇ ਕਨੈਕਟ ਹੋ ਰਿਹਾ, ਉਹ ਡਾਇਰੈਕਟ ਐਕਸਲ ਸੀਗਾ। ਠੀਕ ਹੈ, ਡਾਇਰੈਕਟ ਐਕਸਲ ਹੋਣ ਦੀ ਵਜ੍ਹਾ ਦੇ ਤੋਂ ਜਿਹੜਾ ਨਾ ਜੀ ਉਹ ਇੱਕ ਜਰਕ ਜਦੋਂ ਲੱਗਦਾ ਸੀ ਤਾਂ ਸਿੱਧਾ ਜਾ ਕੇ ਜਿਹੜਾ ਜੀ ਅਸੀਂ, ਕਪਲਰ ਦਾ ਮਕਸਦ ਇਹ ਹੁੰਦਾ ਕਿ ਉਹ ਐਸਾ ਫਿਊਜ਼ ਕੰਮ ਕਰਦਾ, ਉਹਨੂੰ ਟੁੱਟ ਜਾਣਾ ਚਾਹੀਦਾ ਸ਼ਾਇਦ ਕੜਾ ਪੀਣ ਵੱਜੇ, ਲੇਕਿਨ ਸਾਡੇ ਤੇ ਮੇਰਾ ਯਾਰ ਇਹਨੂੰ ਭਾਰਾ ਪਾ ਯਾਰ ਬੜਾ ਟੁੱਟਦਾ ਹੈਗਾ, ਉਹ ਵੱਜ ਜਾਂਦਾ ਫਿਰ ਕੜਾ ਪੀਣ ਟੁੱਟਣ ਲੱਗ ਪੈਂਦਾ। ਠੀਕ ਹੈ ਜੀ, ਤੇ ਇਹ ਚੀਜ਼ ਅਸੀਂ ਉਹਨੂੰ ਫਿਰ ਇਨਡਾਇਰੈਕਟ ਐਕਸਲ ਕਰਦੇ ਪਲੱਸ ਸ਼ਾਇਦ ਪਲੱਸ ਦੇ ਨਾਮ ਤੋਂ ਜਾਂਦਾ ਹਾਂਜੀ, ਉਹਦੇ ਵਿੱਚ ਫਿਰ ਅਸੀਂ ਲਾਤਾ ਸੀਗਾ ਗੁੱਛਾ ਲਾਤਾ ਜਿਹੜਾ 260 ਦੇ ਵਿੱਚ 50 ਹਾਂ ਜੀ, ਮਗਰ ਉਹ ਫਿਰ ਇੱਕ ਜ਼ਰਾ ਉਹਦੀ ਜਿਹੜਾ ਨਾ ਨੈਗੇਟਿਵ ਇਹ ਚੀਜ਼ ਹੈ ਕੋਈ ਪੈ ਗਿਆ ਸੀ ਉਹਦਾ, ਹਾਂਜੀ ਉਹ ਫਿਰ ਨਹੀਂ ਐਕਸੈਪਟ ਕੀਤਾ ਜ਼ਿਮੀਦਾਰਾਂ ਨੇ। ਜ਼ਿਆਦਾ ਮਸਲਾ ਵੀ ਆਉਂਦਾ ਕਿ ਪਾਰਟਸ ਨਹੀਂ ਮਿਲਦੇ ਮਾਰਕੀਟ ਚੋਂ, ਫਿਰ ਮਕੈਨਿਕ ਨਹੀਂ ਮਿਲਦਾ ਨਵੇਂ ਮਾਡਲ ਦਾ,
ਦੂਸਰੀਆਂ ਕੰਪਨੀਆਂ ਨਵੇਂ ਟਰੈਕਟਰ ਲੈ ਗਈਆਂ ਲੋਕਾਂ ਨੇ ਨਹੀਂ ਲਏ ਇਸੇ ਵਜ੍ਹਾ ਤੋਂ ਕਿ ਸਪੇਅਰ ਪਾਰਟ ਨਹੀਂ ਮਿਲਦਾ ਪਿਆ ਔਰ ਮਕੈਨਿਕ ਨਹੀਂ ਮਿਲਦਾ ਪਿਆ ਕਿਤੇ ਵੀ ਵਜ੍ਹਾ ਹੋ ਸਕਦੀ ਹੈ ਲੇਕਿਨ ਮੈਂ ਤੁਹਾਨੂੰ ਇੱਕ ਗਰੰਟੀ ਦੇ ਨਾਲ ਗੱਲ ਕਰਦਾ ਬਸ ਆਪਾਂ ਵੇਅਰ ਹਾਊਸ ਵੀ ਵਿਜ਼ਿਟ ਕਰਾਂਗੇ ਅਸੀਂ ਬ੍ਰਾਜ਼ੀਲ ਤੋਂ ਮਸ਼ੀਨਾਂ ਮੰਗਵਾਉਂਦੇ ਹਾਂ ਅਸੀਂ ਦੇਖੋਗੇ ਸ਼ੋਰੂਮ 'ਚ ਚਾਹੇ ਪੀਣ ਜਾਂਦੇ ਹਾਂ ਉੱਥੇ ਉਹਦੀ ਹਰ ਪੁਰਜ਼ਾ ਅਵੇਲੇਬਲ ਹੈ ਜਿਹੜੀ ਚੀਜ਼ ਅਸੀਂ ਬਣਾਉਂਦੇ ਨਹੀਂ ਔਰ ਸਿਰਫ ਮੰਗਵਾਉਂਦੇ ਹਾਂ ਅਸੀਂ ਉਹਦੀ ਹਰ ਚੀਜ਼ ਆਪਣੇ ਕੋਲ ਰੱਖਦੇ ਹਾਂ ਇਹ ਕਿਸ ਤਰ੍ਹਾਂ ਹੋ ਸਕਦਾ ਕਿ ਅਸੀਂ ਕੋਈ ਚੀਜ਼ ਅਸੀਂ ਲਾਂਚ ਕਰੀਏ ਅਸੀਂ ਪ੍ਰੋਡਕਟ ਲੈ ਕੇ ਉਹਦੇ ਸਾਡੇ ਕੋਲ ਪਾਰਟਸ ਨਾ ਸਰ ਸਟੈਂਡਰਡ ਐਂਡ ਪੰਪ ਜਦੋਂ ਲਾਂਚ ਕੀਤਾ ਤੁਸੀਂ ਜੀ ਜੀ ਉਹਦੇ ਕਿਸੇ ਵਰਕਸ਼ਾਪ ਜਾਂ ਕਿਸੇ ਕੋਈ ਐਸੀ ਜਗ੍ਹਾ ਨਹੀਂ ਸੀ ਜਿੱਥੇ ਕਿ ਉਹਦੀ ਮੇਨਟੇਨੈਂਸ ਹੋ ਸਕੇ ਰੂਟਰ ਨਹੀਂ ਸੀ ਮਿਲਦਾ ਪਾਰਟਸ ਨਹੀਂ ਸੀ ਮਿਲਦਾ ਅਗੇਨ ਉਹਦੀ ਕੋਈ ਅੱਜ ਵੀ ਅਸੀਂ ਸਟੈਂਡਰਡ ਐਂਡ ਪੰਪ ਜਿਹੜੇ ਟਰੈਕਟਰ ਦੇ ਲਾ ਰਹੇ ਹਾਂ ਉਸ ਪੰਪ ਦੀ ਇੱਕ ਸਾਲ ਦੀ ਤੋਂ ਸ਼ਾਇਦ ਜ਼ਿਆਦਾ ਦੀ ਡੇਢ ਸਾਲ ਦੀ ਸ਼ਾਇਦ ਵਾਰੰਟੀ ਮੈਂ ਗਲਤ ਨਾ ਹਾਂ ਇੱਕ ਤੋਂ ਡੇਢ ਸਾਲ ਦੇ ਦਿਨਾਂ ਦੀ ਵਾਰੰਟੀ ਹੈਗੀ ਠੀਕ ਹੈ ਜੀ ਔਰ ਉਹ ਵਾਰੰਟੀ ਕਿਸ ਤਰ੍ਹਾਂ ਹੋ ਰਹੀ ਹੈ ਅਸੀਂ ਗੱਲ ਹੈਗੀ ਫਿਰ ਅਡੋਪਸ਼ਨ ਦੀ 260 ਜਦੋਂ ਆਇਆ ਨਾ ਅਤੇ ਸਭ ਤੋਂ ਸਾਨੂੰ ਜਿਹੜੀ ਰਜਿਸਟੈਂਸ ਸੀਗੀ ਨਾ ਕਿਹਦੇ ਵੱਲੋਂ ਸੀਗੀ ਮਕੈਨਿਕਾਂ ਨੂੰ ਉਹ ਯਾਰ ਇਹ ਤਾਂ ਪਤਾ ਨਹੀਂ ਕੀ ਹੈ ਕਿਉਂਕਿ ਉਹਨੂੰ ਉਹਦਾ ਕੰਮ ਨਹੀਂ ਸੀ ਕਰਨਾ ਆਉਂਦਾ ਕਿ ਟਰਬੋ ਹੈ ਕੀ ਅੱਜ ਵੀ ਤੁਸੀਂ ਕਿਸੇ ਮਕੈਨਿਕ ਨੂੰ ਪੁੱਛ ਲਓ ਨਾ ਜਾਂ ਮੈਂ ਤੁਹਾਡੇ ਤੋਂ ਕਿਸੇ ਕੋਲ ਸਵਾਲ ਕਰਾਂ ਕਿ ਟਰਬੋ ਕੀ ਹੈਗੀ ਉਹ ਦੱਸ ਸਕਦਾ ਟਰਬੋ ਕੀ ਹੈਗੀ ਠੀਕ ਹੈ ਜੀ ਜ਼ਿਆਦਾਤਰ ਲੋਕ ਇਹੀ ਸਮਝਦੇ ਕਿ ਜਨਾਬ ਠੰਡਾ ਕਰਨ ਵਾਸਤੇ ਜ਼ਿਆਦਾਤਰ 90% ਲੋਕਾਂ ਕੋਲ ਸਵਾਲ ਕੀਤਾ ਕਿ ਟਰਬੋ ਠੰਡਾ ਕਰਦੀ ਜਨਾਬ ਠੰਡਾ ਕਰਨ ਦਾ ਕੋਈ ਤਲਕ ਨਹੀਂ ਉਹ ਬੇਸਿਕਲੀ ਜਟਕੇ ਤਰੀਕੇ ਦੇ ਨਾਲ ਅਗਰ ਜ਼ਿੰਮੀਦਾਰਾਂ ਨੂੰ ਸਮਝਾਈਏ ਅਸੀਂ ਉਹ ਫੂਕ ਨਹੀਂ ਹੈਗੀ ਜਿਵੇਂ ਪਿੰਡਾਂ ਦੇ ਤਵੀ ਥੱਲੇ ਅੱਗ ਨਹੀਂ ਨਾ ਬਲਦੀ ਤਾਂ ਫੂਕ ਨਹੀਂ ਨਾਲ ਫੂਕ ਮਾਰਦੇ ਤਾਂ ਅੱਗ ਬਲ ਪੈਂਦੀ ਹੈ ਯਾਨੀ ਆਕਸੀਜਨ ਦੀ ਸਪਲਾਈ ਜ਼ਿਆਦਾ ਹੋਣੀ ਤਾਂ ਉਹ ਬਰਨਿੰਗ ਹੋ ਜਾਂਦੀ ਹੈ ਇਸੇ ਤਰ੍ਹਾਂ ਟਰਬੋ ਜਿਹੜੀ ਹੈ ਟਰੈਕਟਰ ਡੀਜ਼ਲ ਇੰਜਨ ਕੋਈ ਵੀ ਦੋ ਤਰ੍ਹਾਂ ਦਾ ਇੱਕ ਹੁੰਦੇ ਨੈਚੁਰਲੀ ਐਸਪੀਰੇਟਡ ਇੱਕ ਹੁੰਦੇ ਟਰਬੋ ਚਾਰਜ ਜਿਹੜੇ ਨੈਚੁਰਲੀ ਐਸਪੀਰੇਟਡ ਨੇ ਜਿਸ ਤਰ੍ਹਾਂ ਅਸੀਂ ਨੈਚੁਰਲੀ ਐਸਪੀਰੇਟਡ ਕੁਦਰਤੀ ਤੌਰ 'ਤੇ ਸਾਹ ਲੈ ਰਹੇ ਹਾਂ ਆਪਣੇ ਫੇਫੜਿਆਂ ਦੇ ਜ਼ੋਰ ਦੇ ਉੱਤੇ ਅਸੀਂ ਬਾਹਰ ਕੱਢਦੇ ਪਏ ਹਾਂ ਇਸੇ ਤਰ੍ਹਾਂ ਟਰੈਕਟਰ ਜਿਹੜਾ ਉਹ ਜਿਹੜਾ ਨੈਚੁਰਲੀ ਐਸਪੀਰੇਟਡ ਆਪਣੇ ਆਪਣੇ ਪਿਸਟਨ ਦੇ ਜ਼ੋਰ ਦੇ ਨਾਲ ਅੰਦਰ ਲੈ ਰਿਹਾ ਹੁੰਦਾ ਬਾਹਰ ਕੱਢ ਰਿਹਾ ਹੁੰਦਾ ਠੀਕ ਹੈ ਜੀ ਅਤੇ ਟਰਬੋ ਜਿਹੜੀ ਹੈ ਉਹ ਕੀ ਕਰਦੀ ਹੈ ਉਹ ਕੰਪਰੈਸ ਕਰਕੇ ਹਵਾ ਅੰਦਰ ਸਿੱਟਦੀ ਹੈ ਸਾਫ਼ ਹਵਾ ਕੰਪਰੈਸ ਕਰਕੇ ਸਿੱਟਦੀ ਹੈ ਤਾਂ ਕਿ ਬਰਨਿੰਗ ਜਿਹੜੀ ਅੱਛੀ ਹੋਵੇ 260 ਦੇ ਵਿੱਚ 100% ਬਰਨਿੰਗ ਹੁੰਦੀ ਹੈ ਡੀਜ਼ਲ ਦੀ ਠੀਕ ਹੈ ਜੀ ਜਦੋਂ ਬਰਨਿੰਗ 100% ਹੁੰਦੀ ਹੈ ਨਾ ਉਹਦਾ ਉਹਦੀ ਤਾਕਤ ਹੈਗੀ ਉਹਦੀ ਪਿੱਕ ਹੈਗੀ ਤੁਸੀਂ 260 ਚਲਾਉਣ ਵਾਲਾ ਬੰਦਾ ਕਹਿੰਦਾ ਯਾਰ ਇੱਦਾਂ ਲੱਗਦਾ ਜਿਵੇਂ ਪੈਟਰੋਲ ਗੱਡੀ ਹੈ ਲੱਗਦਾ ਨਹੀਂ ਕਿ ਡੀਜ਼ਲ ਹੈਗੀ ਠੀਕ ਹੈ ਜੀ ਦੂਸਰਾ ਹੈ ਕਿ ਜਦੋਂ ਬਰਨਿੰਗ ਜ਼ਿਆਦਾ ਹੋਏਗੀ ਤਾਂ ਉਹਦੇ 'ਚ ਹੀਟ ਜ਼ਿਆਦਾ ਪੈਦਾ ਹੋਏਗੀ ਇਸ ਵਜ੍ਹਾ ਤੋਂ ਅਗਰ ਤੁਸੀਂ ਲੋਡ 'ਤੇ ਕੰਮ ਕਰਦੇ ਹੋ ਜਾਂ ਵੈਸੇ ਉਹਨੂੰ ਖਾਲੀ ਚਲਾਉਂਦੇ ਹੋ ਤਾਂ ਫਿਊਲ ਐਵਰੇਜ 1 ਹੁੰਦੀ ਤਕਰੀਬਨ ਦੂਸਰੇ ਨੰਬਰ 'ਤੇ ਕਿ ਛੋਟਾ ਜਿਹਾ ਸਵਾਲ ਹੈ ਕਿ ਅਗਰ ਇਹ 60 ਜਾਂ 55 ਐਚ ਪੀ ਦੇ ਵਿੱਚ 4 ਸਿਲੰਡਰ ਕਿਉਂ ਨਹੀਂ ਯਾਨੀ ਐਚ ਪੀ ਵਧਾਈ ਜਾਂਦੀ ਹੈ ਮਸਲਾ ਪਤਾ ਕੀ ਹੈਗਾ ਇਹ ਹੈਗੀਆਂ ਸਾਰੀਆਂ ਇੱਕ ਨੂੰ ਕਹਿੰਦੇ ਵਿਸ਼ ਲਿਸਟ ਇੰਗਲਿਸ਼ ਕਿ ਜਨਾਬ ਤੁਸੀਂ ਖੁਆਇਸ਼ਾਤ ਕੀ ਨੇ ਇੱਕ ਹੈਗੀ ਮਜਬੂਰੀਆਂ ਅਸੀਂ ਪੂਰੀ ਦੁਨੀਆ ਫਿਰ ਕੇ ਦੇਖ ਲਈ ਸਾਨੂੰ 50 horsepower ਇੰਜਨ ਲੱਭਣ ਡਿਆ ਠੀਕ ਹੈ ਫਿਰ ਇਸ ਟਾਈਮ ਅਸੀਂ ਕੁਛ ਲੋਕਾਂ ਨੂੰ ਪਤਾ ਹੈਗਾ ਕਿ ਇਸ ਟਾਈਮ ਅਸੀਂ ਕੰਬਾਈਨਾਂ ਵੀ ਮੰਗਵਾਈਆਂ ਹੋਈਆਂ ਕੰਬਾਈਨ ਫੇਲ ਹੋ ਗਈ ਕਿਉਂ ਉਹਦਾ ਡੀਜ਼ਲ ਹੀ ਨਹੀਂ ਪਾਕਿਸਤਾਨ 'ਚ ਦੱਸਿਆ ਸਰ ਮੇਰਾ ਸਵਾਲ ਕਰਨ ਦਾ ਮਕਸਦ ਇਹ ਹੈ ਕਿ 260 ਹੈ ਉਹਦੀ ਇੰਜਨ ਲਾਈਫ ਬਹੁਤ ਘੱਟ ਹੈ ਕਿਉਂ ਕਿ ਛੋਟਾ ਟਰੈਕਟਰ ਹੈ 3 ਸਿਲੰਡਰ ਅਗਰ 60 HP ਦੇ ਵਿੱਚ 4 ਸਿਲੰਡਰ ਸਰ ਅਸੀਂ 90 horsepower ਵੀ 3 ਸਿਲੰਡਰ 'ਚ ਇੰਜਨ ਦੇਖੇ ਨੇ ਐਕੋ ਜਿਹੜੀ ਉਹ 3 ਸਿਲੰਡਰ 'ਚ ਦੇ ਰਹੀ ਹੈ ਇੱਕ ਤਾਂ ਪਰਕਨਸ ਹੈਗਾ ਨਾ ਇੰਜਨ ਹੁਣ ਐਕੋ ਨੇ ਆਪਣੀ ਬਣਾਈ ਇਸ ਲਈ ਪਰਕਨ ਇਸ ਲਈ ਵੀ ਲਿਖਦੇ ਕਿ ਹੁਣ ਐਕੋ ਨੇ ਆਪਣਾ ਮੈਸੀ ਫਰਗੂਸਨ ਨੇ ਆਪਣੀ ਇੱਕ ਕੰਪਨੀ ਬਣਾ ਲਈ ਜਿਹਨੂੰ ਕਹਿੰਦੇ ਐਕੋ ਪਾਵਰ ਠੀਕ ਹੈ ਜੀ ਔਰ ਉਹ ਸਿਸਟਮ ਸਾਰੇ ਖਤਮ ਹੋ ਗਏ ਦੁਨੀਆ ਬਹੁਤ ਅੱਗੇ ਜਾ ਚੁੱਕੀ ਅਸੀਂ ਬਹੁਤ ਪਿੱਛੇ ਹੈਗੇ ਸਰ ਬੇਲਰ ਮਸ਼ੀਨ ਚਲਾਉਣ ਵਾਸਤੇ ਪਿੱਛਾ ਅਸੀਂ ਤੋਂ ਵੱਡਾ ਟਰੈਕਟਰ ਕੋਈ ਬੰਦਾ ਚਾਹੁੰਦਾ ਹੈ ਮਿਲਰ ਕੋਲੋਂ ਮਿਲ ਸਕਦਾ ਬੇਲਰ ਦੇਖੋ ਦੋ ਚੀਜ਼ਾਂ ਹੁੰਦੀਆਂ ਨੇ ਇੱਕ ਹੁੰਦਾ ਕਿ ਮਸ਼ੀਨ ਜਿਹੜੀ ਚਲਾਉਣੀ ਹੈ ਦੂਸਰਾ ਕਿ ਪਾਵਰ ਸੋਰਸ ਟਰੈਕਟਰ ਕਿਹੜਾ ਹੈਗਾ ਇਹਨਾਂ ਦੋਨਾਂ ਦੀ ਕੰਪੈਟੀਬਿਲਿਟੀ ਹੋਣੀ ਚਾਹੀਦੀ ਹੈ ਤੁਸੀਂ ਜੇ ਛੋਟਾ ਬਿੱਲ ਕਹੋਗੇ ਸਾਈਡ ਪਿੱਕ ਜਾਂ ਸੈਂਟਰ ਪਿੱਕ ਉਹ ਤਾਂ 240 ਵੀ ਚਲਾ ਲਏਗਾ ਠੀਕ ਹੈ ਇੱਕ ਹੁੰਦਾ ਹਾਈ ਡੈਂਸਿਟੀ ਬੇਲਰ ਉਹਦੇ ਲਈ ਟਰੈਕਟਰ ਇੱਕ ਟਰੈਕਟਰ ਪਾਵਰ ਹੁੰਦੀ ਇੱਕ ਪੀ ਟੀ ਓ ਪਾਵਰ ਹੁੰਦੀ ਹੈ ਉਹ ਹਮੇਸ਼ਾ ਉਸ ਉਹਦੇ 'ਤੇ ਸਪੈਸੀਫਿਕੇਸ਼ਨਾਂ ਲਿਖੀਆਂ ਹੋਣਗੀਆਂ ਪੀ ਟੀ ਓ ਪਾਵਰ ਇਹਨੂੰ ਕਿੰਨੀ ਚਾਹੀਦੀ ਹੈ ਅਸੀਂ ਉਸ ਪਾਵਰ ਦਾ ਟਰੈਕਟਰ ਚੁੱਕ ਲੈਂਦੇ ਹਾਂ ਠੀਕ ਹੈ ਜੀ ਮੈਂ ਸਾਡੇ ਇੱਥੋਂ ਮਾਈਕ ਮਾਰਟਨ ਨੇ ਮੈਸੀ ਫਰਗੂਸਨ ਤੋਂ ਆਏ ਸੀ ਉਹਨਾਂ ਨੂੰ ਪੂਰਾ ਪਾਕਿਸਤਾਨ ਵਿਜ਼ਿਟ ਕਰਾਇਆ ਅਤੇ ਜਿਹੜੇ ਵੱਡੇ ਵੱਡੇ ਜਿਹੜੇ ਹੇਅਰ ਦਾ ਕੰਮ ਕਰਨ ਵਾਲੇ ਜ਼ਿਮੀਂਦਾਰ ਸੀ ਉਹਨਾਂ ਨੂੰ ਮਿਲਵਾਇਆ ਉਹ ਜਦੋਂ ਟਰੈਕਟਰ ਕਹਿੰਦੇ ਸੀ ਨਾ ਉਹ ਕਹਿੰਦੇ ਯਾਰ ਤੂੰ ਦਿਖਾ ਤੇਰੇ ਬੇਲਰ ਦੀ ਕੀ ਸਪੈਸੀਫਿਕੇਸ਼ਨ ਹੈ ਉਹ ਕਹਿੰਦਾ ਸੀ 150 horsepower ਜਨਾਬ ਇਹਦੀ ਰਿਕੁਆਇਰਮੈਂਟ ਉਹ ਕਹਿੰਦਾ ਭਾਅ ਜੀ ਇਹਨੂੰ ਜਿਹੜਾ ਨਾ ਜੀ 200 ਜਾਂ 225 horsepower ਕਹਿੰਦਾ ਯਾਰ ਇਤਨਾ ਤੋਂ ਐਡਾ ਵੱਡਾ ਟਰੈਕਟਰ ਕਹਿੰਦਾ ਜੀ ਆਪ ਪਹਿਲੇ ਤਾਂ ਇਹ ਸੋਚੋ ਕਿ ਤੁਸੀਂ ਟਰੈਕਟਰ ਦੀ ਅਗਰ 100 horsepower ਹੈ ਨਾ ਤੁਸੀਂ 80 ਵਾਲਾ ਕੰਮ ਕਰਨਾ ਤੂੰ 100-120 ਵਾਲਾ ਕੰਮ ਨਹੀਂ ਕਰਨਾ ਉੱਥੇ ਜਾ ਕੇ ਉਹਦੀ ਲਾਈਫ ਵਧੇਗੀ ਟਰੈਕਟਰ ਦੀ ਉਹਨਾਂ ਦਾ ਐਕਸਟੈਂਡਡ ਇਹ ਹੈਗਾ ਕਿ 80% ਤੁਸੀਂ ਜੋ ਦੱਸੀ ਗਈ ਹੈ ਨਾ ਪਾਵਰ ਉਹਦੀ 80% ਦੇ ਵਿੱਚ ਰਹਿੰਦੇ ਹੋਏ ਕੰਮ ਕਰਨਾ ਅਸੀਂ ਕੀ ਕਰਦੇ ਹਾਂ ਮੋਟਰਸਾਈਕਲ ਬਣਿਆ ਉਹਨੂੰ ਚਿੰਗੀ ਬਣਾ ਲਿਆ ਥੋੜ੍ਹਾ ਥੋੜ੍ਹਾ ਬੰਦੇ ਬੈਠੇ ਨੇ
यह चीज़ा भी सूँ कंसिडर करनी चाहिए कि असी हर चीज़ ओवरलोड करते पे ठीक है जी। 240 का कड़े पीने का गोरा जो तक नहीं आया उसको तुन के क्लेम ले कड़े पीने कि जहाँ कड़ा पीने टुटता है जो आया उन्होंने रिंगर खान लैके उ जाके ट्राली का वजन किया 1100 मन कहता भाई यदा लिटरेचर तो पढ़ो इतने लिखा कि वो 400 मन नहीं बनता जी स्पेसीफिकेशन के मुताबिक पुलिंग पावर हैगी 400 मन नहीं बनती जो अभी 1100 मन लैके जावे फिर कहेंगे टुटता है जी फेल हो गई यार कहते इस्तेमाल करते ब्लू इंजन मतलब जो मिट्टी तेल पा दो साड़ देगा ठीक है जी। वो एनवायरमेंट फ्रेंडली नहीं है वो कोई चैक्स नहीं लगे दुनिया चलेगी Tier 4 के उत्ते ठीक है जी Euro 4 के उत्ते हम अगर इंजन उत्थे लग गए तो उन्होंने को मुताबिक फ्यूल भी दस्तियाब ने साडे को अगर वो इंजन इतने आ जाएंगे तो फ्यूल दस्तियाब नहीं है। अच्छा सर जी एक और छोटा जि सवाल ट्रैक्टर लॉन्च किया 235 हाँ जी उस तरह है जिस तरीके मैसी 240 है बस टायरन का फर्क है जी पब्लिक या आवाम किसान है उन्होंने रिक्वायरमेंट ये भी मजीद छोटा हो गया जिस तरीके भारत छोटे छोटे ट्रैक्टर उन्होंने जी कीमत है वह भी तकरीबन 10 to 12 lakh हो गई ये कीमत 20 lakh के नेड़े इस वास्ते कहते भी साड़ी पहुँच तू बाहर है ये बेहतर अभी 240 खरीदिए। हाँ जी ये एक चीज़ हैगी असी स्पैशल लिखा भी एक बागात वास्ते है तंग जगह वास्ते है और क्योंकि जो असी ये काम किए शायद लोग नहीं कर पाते जिस तरह कि असी रिम भी चेंज किया टायर का साइज नहीं कर सकते होने लोग ना उस ज्यादा ज्यादा की कर देंगे कपड़े ला देंगे कपड़े ला के बाग च पा लेंगे जो जी छिटियां छुट्टियां ना लगन ठीक है ना जी। लेकिन असं तो कुछ ऐसा सहूलत जो मार्केट नहीं दस्तियाब है वो कर दी ताकि बागात वास्ते फिर यह भी आइडिया पहले सोचा कि डी रेटेड करिए इंजन उ रहना भजन असं की करना फ्यूल कटा देना से गल तो यही कि जो फिर वह नुकसान होना से उन्होंने कहना यार ये ट्यूबवेल नहीं खिंचता ठीक है तो रोटावेटर नहीं चलाता ये असी सारा सोच विचार करके जरा ना ये किया कि 50 horsepower ही रहना चाहिए है असं इन एक्सपैक्ट नहीं करते कि जनाब पता लगे जनाब कोई 10,000 ट्रैक्टर विकन लग पाया असी एक सहूलत दी है एक रेंज दी है यार जिन्हें यह लेना वे वास्ते भी सहूलत हैगी है जरा समझता कि यार नहीं 240 ही लेना चाहिए तो ले लवे असी लेकिन रखी है मगर मेरा ख्याल है कि 240 जेड़ा है ना लोग प्रेफर करनगे क्योंकि कीमत दा ओदे भी एक अगे शायद आवेगा साडे को अगे ओदे ते वैसे आवांगे कि ट्रेंड ही चेंज हो गया आज तो 10 साल पहले असी 100 ट्रैक्टर बनांदे सी ते 50 240 हुंदे सीगे 30 260 हुंदे सीगे ते जेड़े बाकी 20 बचदे उच्चो 15 85 हुंदे सी ते 5 75 हुंदे इस टाइम पोजीशन बिल्कुल टोटल छोटे ट्रैक्टर दा ओवरऑल ही गाल जेड़ा ना घट गया जा रहे ने जा रहे। अच्छा सर 2400 कर लिया थोड़ी जी यार जी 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 चाय पी लिए चाय ते आ रहे आज चाय सर 2400 दे बारे दस दियो कि वो लोगों ने देखया सी कि आ रहे आ तो फिर नहीं दित्ता बस वो यही गल जेड़ी इन्होंने कही ओदे विच ਅਸੀਂ ਹਮੇਸ਼ਾ ਟਰੈਕਟਰ ਨੂੰ ਜਿਹੜਾ ਜੀ ਉਹ ਬਿਲਕੁਲ ਸਟੈਂਡਰਡ ਕਿ ਜੇ ਛੱਤ ਵੀ ਨਹੀਂ ਹੈਗੀ ਇਹਦੇ ਨਾਲ ਫਲਾਂ ਵੀ ਨਹੀਂ ਹੈਗਾ ਫਲਾਂ ਵੀ ਨਹੀਂ ਹੈਗਾ ਤਾਂ ਕਿ ਲੋਕਾਂ ਦੀ ਪਹੁੰਚ ਦੇ ਵਿੱਚ ਆਵੇ ਤੁਸੀਂ ਮਤਲਬ ਜਿਹੜਾ ਮੈਨੂਫੈਕਚਰਰ ਹੁੰਦਾ ਜਾਂ ਦੁਕਾਨਦਾਰ ਉਹਨਾਂ ਕਦੀ ਵੀ ਨਹੀਂ ਚਾਹੇਗਾ ਕਿ ਯਾਰ ਮੇਰੀ ਸ਼ੈ ਘੱਟ ਵਿਕੇ ਜਾਂ ਮੇਰੇ ਉਹਦੀ ਮਜਬੂਰੀ ਹੁੰਦੀ ਹੈ ਕਿ ਇਹਨੂੰ ਕੀਮਤ ਜਿਹੜੀ ਨਾ ਰੇਂਜ 'ਚ ਲੈ ਕੇ ਆਉਣਾ ਥੱਲੇ ਲੈ ਕੇ ਆਉਣਾ ਤਾਂ ਕਿ ਹੁਣ ਅਸੀਂ ਇੱਕ ਆਪਸ਼ਨ ਦੇ ਰਹੇ ਹਾਂ ਕਿ ਯਾਰ ਇਹ ਸਟੈਂਡਰਡ ਮਾਡਲ ਹੈਗਾ ਇਹ ਪ੍ਰੀਮੀਅਮ ਮਾਡਲ ਹੈਗਾ ਇਹਦੇ ਵਿੱਚ ਇਹ ਚੀਜ਼ਾਂ ਇਜ਼ਾਫੀ ਨੇ ਇਹਦੇ ਇੰਨੇ ਪੈਸੇ ਨੇ ਜਿਹੜੇ ਮਾਡਲ ਐਕਸਪੋਰਟ ਕਰਦੇ ਉਹਨਾਂ ਇੱਕ ਲੋਕਲਾਂ 'ਚ ਫਰਕ ਹੁੰਦਾ ਹੈ ਉਹਦੇ 'ਚ ਕੋਈ ਫਰਕ ਨਹੀਂ ਹੁੰਦਾ ਉਹਨਾਂ 'ਚ ਕੋਈ ਫਰਕ ਨਹੀਂ ਹੁੰਦਾ ਸੇਮ ਪੁਰਜ਼ਾ ਜਾਤ ਸੇਮ ਮਿਸਤਰੀ ਸਾਰਾ ਜਿਹੜਾ ਸਟਾਫ ਹੈਗਾ ਉਹ ਹੀ ਹੁੰਦਾ ਸੇਮ ਇੰਸਪੈਕਸ਼ਨ ਹੁੰਦੀ ਸਿਰਫ ਉਹਦੀ ਟੈਸਟਿੰਗ ਜ਼ਿਆਦਾ ਹੁੰਦੀ ਹੈ ਠੀਕ ਹੈ ਇੱਥੇ ਟੈਸਟਿੰਗ ਜ਼ਿਆਦਾ ਹੁੰਦੀ ਹੈ
ਕਿਉਂਕਿ ਉਹ ਉਹਨਾਂ ਨੇ ਟਾਈਮ ਪੀਰੀਅਡ ਦਿੱਤਾ ਹੁੰਦਾ ਕਿ ਤੁਸੀਂ ਅੱਜ ਬਣਾਓ ਸਾਨੂੰ ਜਿਹੜਾ ਉਹਨਾਂ 3 ਮਹੀਨੇ ਬਾਅਦ ਡਿਲੀਵਰ ਕਰ ਦਿੰਦੇ ਜਿੰਮੀਦਾਰ ਦਾ ਇੱਕ ਗਿਲਾ ਸੀ ਕਿ ਡਾਲਰ ਸਸਤਾ ਆ ਤੇ ਕੰਪਨੀ ਨੇ ਰੇਟ ਨਹੀਂ ਘਟਾਏ ਜਦੋਂ ਵਧਿਆ ਸੀ ਉਦੋਂ ਵਧਾ ਦਿੱਤੇ ਸੀ ਉਹ ਉਹ ਗੱਲ ਉਹ ਇਹਨਾਂ ਨੇ ਵੀ ਵਿੱਚ ਰਹਿ ਗਿਆ ਗੋਲ ਮੋਲ ਹੋ ਗਿਆ ਉਹਦਾ ਜਵਾਬ ਇਹ ਹੈਗਾ ਸਰ ਜੀ ਕਿ ਤੁਹਾਡੇ ਮੁਲਕ 'ਚ ਨਾ ਮਟੀਰੀਅਲ ਹੀ ਨਹੀਂ ਹੈਗਾ ਰਾ ਮਟੀਰੀਅਲ ਰਾ ਮਟੀਰੀਅਲ ਸਾਰਾ ਹੀ ਇੰਪੋਰਟ ਹੁੰਦਾ ਰਾ ਮਟੀਰੀਅਲ ਸਾਰਾ ਹੀ ਸਾਨੂੰ ਖੁਸ਼ੀ ਹੋ ਕਿ ਗੱਲ ਕਰਨ ਡਿਆ ਕਿ ਯਾਰ ਦੁਕਾਨਦਾਰ ਕਿਹੜੇ ਨੂੰ ਮੁਸੀਬਤ ਪਈ ਕਿ ਯਾਰ ਅਗਰ ਉਹ ਐਕਸੈਕਟ ਇਕਦਾਮ ਕਰੇ ਕਿ ਯਾਰ ਉਹਦਾ ਗਾਹਕੀ ਵਾਜੀ ਉਹ ਕਿਉਂ ਨਹੀਂ ਕਰਦਾ ਉਹ ਕਰਦਾ ਠੀਕ ਹੈ ਅਗਰ ਸਾਡੇ ਵਾਸਤੇ ਅਸੀਂ ਜ਼ਰੂਰ ਕਰਾਂਗੇ ਠੀਕ ਹੈ ਰਾ ਮਟੀਰੀਅਲ ਵੀ ਸਾਡੇ ਕੋਲ ਹੈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਬਹੁਤੇ ਤੋਂ ਬਹੁਤਾ ਲੋਕਲਾਈਜ਼ ਕੰਮ ਹੋਵੇ ਉਹਦੇ ਨਾਲ ਇੰਡਸਟਰੀ ਵੀ ਵਧੇਗੀ ਸਾਡੇ ਕੰਟਰੋਲ ਵੀ ਵਧਣਗੇ ਠੀਕ ਹੈ ਇੱਕ ਚੀਜ਼ ਚੱਲੀ ਹੈ ਚਾਈਨਾ ਤੋਂ ਜਾਂ ਬ੍ਰਾਜ਼ੀਲ ਤੋਂ ਉਹ ਇੱਥੇ ਆ ਕੇ ਪਤਾ ਲੱਗੇ 3 ਮਹੀਨੇ ਪਤਾ ਲੱਗੇ ਜਨਾਬ ਇੱਥੇ ਫਾਲਟ ਹੈਗਾ ਉਹਦੇ ਨਾਲ ਬਿਹਤਰ ਨਹੀਂ ਕਿ ਇੱਥੇ ਬਣੀ ਜਨਾਬ ਨਾਲ ਰਾਵੀ ਆਟੋ ਵਾਲੇ ਬੈਠੇ ਨੇ ਨਾਲ ਇਨਫਿਨਿਟੀ ਵਾਲੇ ਬੈਠੇ ਨੇ ਕਿ ਯਾਰ ਇਹ ਮਸਲਾ ਆ ਰਿਹਾ ਜਨਾਬ ਉੱਥੇ ਫੋਨ ਕੀਤਾ ਯਾਰ ਸਪਲਾਈ ਮਸਲਾ ਆਇਆ ਪਿਛਲੀ ਰੋਕ ਦਿਓ ਯਾਰ ਠੀਕ ਹੈ ਅਸੀਂ ਹੁਣ ਕਰੈਂਕ ਸ਼ਾਫਟ ਜਿਹੜੀ ਮੰਗਵਾਉਂਦੇ ਹਾਂ ਨਾ ਅਸੀਂ ਇੱਥੇ ਤੱਕ ਕੋਸ਼ਿਸ਼ ਕਰਨ ਡੇ ਕਰੈਂਕ ਸ਼ਾਫਟ ਅਸੀਂ ਮੰਗਵਾਉਂਦੇ ਹਾਂ ਅਸੀਂ ਸਿਰਫ ਉਹਨੂੰ ਫੋਰਜਿੰਗ ਹੋਈ ਹੀ ਮੰਗਵਾਉਂਦੇ ਹਾਂ ਅਸੀਂ ਇਹ ਵੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਮਸ਼ੀਨਿੰਗ ਦੇ ਪੈਸੇ ਸਾਨੂੰ ਮਸ਼ੀਨਿੰਗ ਦੇ ਪੈਸੇ ਕਦੋਂ ਬਾਹਰ ਭੇਜੀਏ ਸੀ ਉਹ ਸਾਡੇ ਕੋਲ ਇੱਥੇ ਜੋ ਲੱਗੀ ਨੇ ਕਾਰਖਾਨੇ ਮਸ਼ੀਨਿੰਗ ਅਸੀਂ ਇੱਥੋਂ ਕਰਵਾਈਏ ਠੀਕ ਹੈ ਨਾ ਜੀ ਤੇ ਹੁਣ ਲੋਕਲਾਈਜ਼ ਹੈ ਬਹੁਤ ਅੱਛੀ ਚੀਜ਼ ਹੈ ਕਿ ਸਾਡੇ ਲੋਕਲ ਬੰਦਿਆਂ ਨੂੰ ਰੋਜ਼ਗਾਰ ਮਿਲਦਾ ਪਿਆ ਹੈ ਤੇ ਬਾਕੀ ਜਿਹੜੀਆਂ ਚੀਜ਼ਾਂ ਲੋਕਲ ਵੈਂਡਰ ਬਣਾ ਕੇ ਦੇ ਰਹੇ ਆ ਜਦੋਂ ਤੁਸੀਂ ਇੱਥੇ ਮੰਗਾ ਕੇ ਉਹਨੂੰ ਚੈੱਕ ਕਰਕੇ ਅੱਛੇ ਤਰੀਕੇ ਨਾਲ ਚੈੱਕ ਨਹੀਂ ਕਰਦੇ ਉਸੇ ਤਰੀਕੇ ਟਰੈਕਟਰ ਨਾਲ ਲਾ ਕੇ ਬਾਹਰ ਚਲੇ ਜਾਂਦੇ ਆ ਇਹ ਨਾ ਉਹ ਫਿਰ ਬਾਹਰ ਜਾ ਕੇ ਮਸਲੇ ਬਣਦੇ ਇਹਦਾ ਨਾ ਤੁਹਾਨੂੰ ਜਿਹੜਾ ਚੈੱਕ ਹੁੰਦਾ ਤੁਹਾਡੀ ਜਿਹੜੀ ਕੁਆਲਿਟੀ ਦਾ ਉਹ ਆਪਾਂ ਪੂਰੇ ਡਿਟੇਲ ਨਾਲ ਦੇਖਾਂਗੇ ਆਪਾਂ ਕੁਆਲਿਟੀ ਸੈਕਸ਼ਨ ਜਾਵਾਂਗੇ ਤੁਹਾਨੂੰ ਅੱਜ ਪੂਰੀ ਮਿਲਤ ਭਰਾਣੀ ਹੈ ਲੇਕਿਨ ਮੈਂ ਕਹਿੰਦਾ ਸਾਡਾ ਟਾਈਮ ਜਿਹੜਾ ਨਾ ਲਿਮਿਟਿਡ ਹੈਗਾ ਅਸੀਂ 10:30 ਵਜੇ ਜਿਹੜਾ ਅਗਲੀ ਜਗ੍ਹਾ ਮੂਵ ਕਰਨਾ ਸੀਗਾ ਤੇ ਟਾਈਮ ਹੋ ਗਿਆ ਸਰ ਜੀ ਹੁਣ ਜਿਹੜੇ ਤੁਸੀਂ ਸਾਨੂੰ ਦੱਸੋਗੇ ਜਾਂ ਬਰੀਫ ਕਰਦੇ ਪਏ ਨਾ